अपना पंजाब टीवी वेख रहे सारे ही श्रोतियां नूं मेरे वल्लों प्यार भरी सत श्री अकाल। दोस्तों 2022 दीआं चोणां नूं लै के अपना पंजाब टीवी वल्लों एक नवां प्रोसी दसांगे तुहानूं वी किहड़े माझा ते मालवा ते दुआबा दे विच किसानी वोटरां दा किस वल नूं होवेगा रुख। कांग्रेस सत्ता ते रिपीट होण लई क्यों कर रही है ऐलानां दी झड़ी? सरकार केजरीवाल पंजाब दे लोकां नूं क्यों दे रहे हन गरंटी? अकाली दल बसपा दी यारी आखिर किस ते पवेगी भारी? कैप्टन बीजेपी ढींडसे दा नाता किस हलके विच खोलेगा अपना खाता? घेराबाद दी राजनीति विच किस नूं होवेगी सपोर्ट? अपने हलके दीआं सियासी सरगर्मियां वेखण लई जुड़े रहो अपना पंजाब टीवी दे नाल। अपना पंजाब के स्रोतियां ते दर्शकों नू सुभाष शर्मा का नमस्कार। प्रोग्राम लैके हाजिर होए हैं जी चोण अखाड़ा। जिस तरह के सारे दर्शकों नू पता है कि पंजाब दे विच चोणां दा घमासान हो रहा, एक दूजे दे दूषणबाजी हो रही है और मुद्दियां तो हट के ਪਰਸਨੈਲਿਟੀਆਂ ਦੇ ਉੱਤੇ ਇਲੈਕਸ਼ਨ ਆਉਂਦੀ ਜਾਪਦੀ ਹੈ। ਔਰ ਅੱਜ ਅਸੀਂ ਡਿਸਕਸ ਕਰਾਂਗੇ ਮੋਗਾ ਕੌਂਸਟੀਚੁਐਂਸੀ ਤੇ ਘਨੌਰ ਕੌਂਸਟੀਚੁਐਂਸੀ। ਔਰ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਨੇ ਪਟਿਆਲਾ ਤੋਂ ਲਾਈਵ ਸਰਦਾਰ ਵਿਕਰਮਜੀਤ ਸਿੰਘ ਜੀ, ਸਾਡੇ ਸੀਨੀਅਰ ਜਰਨਲਿਸਟ ਪੰਜਾਬ ਦੇ। ਉਹ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਮੋਗਾ ਹਲਕੇ ਦੀ ਤੇ ਘਨੌਰ ਹਲਕੇ ਦੀ। ਆਹ ਪਹਿਲਾਂ ਸਵਾਗਤ ਕਰੀਏ। ਸਤਿ ਵਿਕਰਮ ਜੀ, ਸਤਿ ਸ਼੍ਰੀ ਅਕਾਲ। ਬਿਲਕੁਲ ਜੀ, ਆਪਣਾ ਪੰਜਾਬ ਟੀਵੀ ਵੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਕੀ ਹਾਲ ਚਾਲ ਆ ਵਿਕਰਮ ਜੀ? ਸਿਹਤਾਂ ਸੁਹਤਾਂ ਠੀਕ ਨੇ? हाँ जी हाँ, बिल्कुल। अज काफी ज्यादा, कल तो बहुत ज्यादा धुंद बहुत ज्यादा पै रही है, आवाजाई विच भी विघन पै रहा है। ठंड दे लोग बचण लई अपने अपने जिहड़े वस्त्र ने, जिदा दे कोई ठंड दे किसे नूं मिलदे ने उदां दे अपने वस्त्र पा के लोग अपने आप नूं ठंड तों बचा भी रहे ने जी। हवा भी काफी तेज चल रही है ना? हवा भी काफी तेज चल रही है। हाँ जी, बिल्कुल बिल्कुल बिल्कुल, ठंडियां हवावां जिवें शीत लहर टाइप जिहड़ियां हवावां ने उह आ रहियां ने जी। चलो बचा रखो, क्योंकि अच्छे मौसम चेंज होवे ते बड़ा छेती पकड़ता है, क्योंकि कोरोना भी चल रहा ते बचाव विच ही बचाव आ। ते आओ फिर आपां बिल्कुल जी डिस्कस करदे आ। बिल्कुल जी, पहला आपां थोड़ा जिहा पटियाला कॉन्स्टिट्यूएंसी बारे कर लिए, क्योंकि पटियाला तो भी पिछे लिस्ट चालू रिलीज करती कांग्रेस पार्टी ने भी और दूसरियां पार्टियां ने भी ऑलरेडी रिलीज कीतियां सन, कैंडीडेट नोमीनेट किए सन। और मेरा ख्याल है भी कैप्टन अमरिंदर सिंह इतों इलैक्शन लड़ रहे हैं अपनी पार्टी वालों, जो इन्होंने पंजाब विकास कांग्रेस बनाई है कोई पंजाब लोक कांग्रेस पंजाब दसना ना, क्योंकि लोग जानते नहीं पता की ना बनाया, कई कांग्रेस बनिया ने। बिल्कुल, कांग्रेस बन गई कई आंदियां, कांग्रेस का खेड़ा नहीं छड़ते कैप्टन साहब। कांग्रेस के बदनामी तो करते कि बीजेपी के नाते कहीं बना लेंगे, जो कि पुरानी अकाली दल च रहे उन्होंने नाते कोई अकाली दल बना लेंगे, पुराना इन्हें पार्टी अपनी भी सी वो नाते बना लेंगे। पर अजे दिल करता इन्हों का, लगता कांग्रेस हड्डा चो गई ही नहीं तो जानी भी नहीं गई, क्योंकि कांग्रेस ने इन्हों घरों चक के 1997 फिर दोबारा लीडर बनाया से, कई कांग्रेस ने अपने लीडर इन्हों तो कुर्बान भी करते सी। ਉਹਨਾਂ 'ਚ ਜਸਤਾਰ ਜਗਮੀਤ ਸਿੰਘ ਬਰਾੜ ਆ, ਬੀਬੀ ਰਜਿੰਦਰ ਕੌਰ ਭੱਠਲ ਆ, ਹੋਰ ਕਈ ਲੀਡਰ ਜਿਹੜੇ ਨੇ ਉਹ ਕਾਫੀ ਪੋਲੀਟੀਕਲੀ ਪਿੱਛੇ ਪੈ ਗਏ। ਲੇਕਿਨ ਸਿਰਾ ਜਿਹੜਾ ਨਿਕਲਿਆ ਆਖਰ 'ਤੇ, ਉਹ ਸਿਰਾ ਇਹੀ ਨਿਕਲਿਆ ਵੀ ਇਹੀ ਕਾਂਗਰਸ ਨੂੰ ਤਗਾ ਦੇ ਗਏ ਅਤੇ ਜਾ ਵੜੇ ਕਾਂਗਰਸ ਦੀ ਦੁਸ਼ਮਣ ਪਾਰਟੀ ਦੀ ਝੋਲੀ 'ਚ, ਜਿਹਦਾ ਕਿ ਨੈਸ਼ਨਲ ਪੱਧਰ 'ਤੇ ਆਪਸ 'ਚ ਤਗੜਾ ਵਿਰੋਧ ਹੋ ਰਿਹਾ। ਚਲੋ ਪਹਿਲਾਂ ਆਪਾਂ ਡਿਸਕਸ ਕਰਦੇ ਹਾਂ ਕੈਪਟਨ ਬਾਰੇ, ਥੋੜ੍ਹਾ ਜਿਹਾ ਦੱਸੋ ਵੀ ਕੀ ਪੁਜੀਸ਼ਨ ਇਹਨਾਂ ਦੀ ਕਾਂਗਰਸ ਵੱਲੋਂ ਕਿਹੜੇ ਨੇ ਔਰ ਕੀ ਹਾਲਾਤ ਨੇ, ਕੀ ਰਾਜਾ ਜੀ ਸਮਝ ਕੇ ਵੋਟਾਂ ਪਾਉਣਗੇ
ਜਾਂ ਡੈਮੋਕ੍ਰੇਸੀ ਦੇ ਵਿੱਚ ਇੱਕ ਕੈਂਡੀਡੇਟ ਸਮਝ ਕੇ ਵੋਟਾਂ ਪਾਉਣਗੇ, ਇਹਦੇ ਬਾਰੇ ਦੱਸੋ ਵਿਕਰਮਜੀਤ ਸਿੰਘ ਜੀ। ਬਿਲਕੁਲ ਜੀ ਬਿਲਕੁਲ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਕੈਪਟਨ ਜਿਹੜੇ ਮਨਿੰਦਰ ਸਿੰਘ ਨੇ ਉਹਨਾਂ ਨੇ ਆਪਣੀ ਲੋਕ ਕਾਂਗਰਸ ਪਾਰਟੀ ਬਣਾ ਕੇ ਬੀਜੇਪੀ ਦੇ ਨਾਲ ਤੇ ਸੰਯੁਕਤ ਜਿਹੜਾ ਹੈਗਾ ਅਕਾਲੀ ਦਲ ਢੀਂਡਸਾ ਪਰਿਵਾਰ ਨਾਲ ਮਿਲ ਕੇ ਚੋਣਾਂ ਲੜਨ ਦਾ ਐਲਾਨ ਕੀਤਾ ਸੀ। ਕੈਪਟਨ ਅਮਰਿੰਦਰ ਸਿੰਘ ਬਾਰੇ ਮੈਂ ਦੱਸਣਾ ਚਾਹੁੰਦਾ ਸ਼ਰਮਾ ਜੀ, ਇਹਨਾਂ ਦੀ ਧੀ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਸ਼੍ਰੋਮਣੀ ਅਕਾਲੀ ਦਲ ਵਿੱਚ ਵੀ ਰਹੇ ਨੇ, ਜਦੋਂ ਉਹਨਾਂ ਨੂੰ ਟਿਕਟ ਨਹੀਂ ਸੀ ਮਿਲੀ ਤਾਂ 92 ਵਿੱਚ ਉਹਨਾਂ ਨੇ ਆਪਣਾ ਅਕਾਲੀ ਦਲ ਬਣਾ ਕੇ ਸਮਾਣਾ ਤੋਂ ਚੋਣ ਜਿੱਤੀ ਸੀ। ਉਸ ਤੋਂ ਬਾਅਦ 99 ਚ ਫਿਰ ਹਾਲਾਤ ਬਦਲਦੇ ਨੇ, ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਉਹ ਕਾਂਗਰਸ ਵਿੱਚ ਪ੍ਰਵੇਸ਼ ਕਰਦੇ ਨੇ ਤੇ ਤੁਹਾਨੂੰ ਪਤਾ ਵੀ ਉਹ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਰਹੇ ਨੇ। ਉਸ ਤੋਂ ਬਾਅਦ ਫਿਰ ਇਹ 2 ਟਰਮਾਂ ਦੇ ਵਿੱਚ ਇਹ ਮੁੱਖ ਮੰਤਰੀ ਵੀ ਰਹੇ ਨੇ, ਪਰ ਲੇਕਿਨ ਕਾਂਗਰਸ ਤੋਂ ਬਾਅਦ ਉਹਨਾਂ ਨੇ ਜਿਹੜੀ ਆਪਣੀ ਨਵੀਂ ਪਾਰਟੀ ਉਹ ਕਾਂਗਰਸ ਬਣਾ ਲਈ ਹੈ, ਤਾਂ ਉਹਨਾਂ ਨੇ ਕੱਲ ਆਪਣੀ ਨੋਮੀਨੇਸ਼ਨ ਹੈ ਨਾਮਜ਼ਦਗੀ ਪੱਤਰ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਦਾਖਲ ਕੀਤਾ ਸੀ। ਉਹਨਾਂ ਦੇ ਨਾਲ ਉਹਨਾਂ ਦੀ ਬੇਟੀ ਬੀਬਾ ਜੈਨਦਰ ਕੌਰ ਸੀ, ਕਿਉਂਕਿ ਮਹਾਰਾਣੀ ਪਰਨੀਤ ਕੌਰ ਨੇ ਅਜੇ ਕਾਂਗਰਸ ਛੱਡੀ ਨਹੀਂ ਕਿਉਂਕਿ ਮੈਂਬਰ ਆਫ ਪਾਰਲੀਮੈਂਟ ਨੇ, ਇਹ ਵੀ ਇੱਕ ਸਵਾਲ ਕੱਲ ਚੱਲਦਾ ਰਿਹਾ। ਤਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੀ ਪੀਸੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਨਾਂ ਨੇ ਹੱਥ ਵਿੱਚ ਹਾਕੀ ਫੜੀ ਹੋਈ ਸੀ, ਕਿਹਾ ਵੀ ਆਓ ਪਟਿਆਲਵੀਓ ਹੁਣ ਹਾਕੀ ਖੇਡੀਏ। ਸੋ ਕੈਪਟਨ ਅਮਰਿੰਦਰ ਸਿੰਘ ਨੇ ਕੱਲ ਕਹੀ ਹੈ ਵੀ ਅਸੀਂ ਬੀਜੇਪੀ ਨਾਲ ਮਿਲ ਕੇ ਜਿਹੜਾ ਪੰਜਾਬ ਨੂੰ ਬਚਾਉਣ ਲਈ, ਪੰਜਾਬੀਅਤ ਨੂੰ ਬਚਾਉਣ ਲਈ ਜਿਹੜੀ ਲੜਾਈ ਲੜ ਰਹੇ ਹਾਂ, ਸਾਡੀ ਜਿੱਤ ਯਕੀਨੀ ਹੋਵੇਗੀ। ਉਹਨਾਂ ਨੇ ਸਿੱਧੂ ਤੇ ਵੀ ਹਮਲੇ ਕੀਤੇ, ਚੰਨੀ ਤੇ ਵੀ ਹਮਲੇ ਕੀਤੇ, ਤੇ ਇਹ ਵੀ ਗੱਲ ਕਹੀ ਵੀ ਜਿਹੜਾ ਪੰਜਾਬ ਇੱਕ ਸਰਹੱਦੀ ਸੂਬਾ ਹੈ, ਵੀ ਲੋਕਾਂ ਨੂੰ ਬਚਾਉਣ ਦੀ ਲੋੜ ਹੈ, ਵੀ 18 ਜਿਹੜਾ ਟੈਰਰਿਜ਼ਮ ਹੈ ਉਹ ਪਾਕਿਸਤਾਨ ਤੋਂ ਆਉਂਦਾ ਹੈ। ਸੋ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਨਿਕਲਣਾ, ਜੇ ਤੁਸੀਂ ਗੱਲ ਕੀਤੀ ਵੀ ਰਜਵਾੜਾ ਸ਼ਾਹੀ, ਨਹੀਂ ਸ਼ਰਮਾ ਜੀ ਹੁਣ ਸਮਾਂ ਬਦਲ ਚੁੱਕਿਆ, ਲੋਕ ਬਹੁਤ ਜ਼ਿਆਦਾ ਸਿਆਣੇ, ਅਵੇਅਰਨੈਸ ਬਹੁਤ ਜ਼ਿਆਦਾ ਆ ਚੁੱਕੀ ਹੈ ਟੈਕਨੋਲੋਜੀ ਦੇ ਚੱਲਦਿਆਂ। ਕੈਪਟਨ ਅਮਰਿੰਦਰ ਸਿੰਘ ਨੂੰ ਹੁਣ ਗਲੀਆਂ ਪਟਿਆਲੇ ਦੀਆਂ ਗਲੀਆਂ ਵਿੱਚ ਵੜਨਾ ਪਵੇਗਾ। ਅੱਜ ਕੈਪਟਨ ਅਮਰਿੰਦਰ ਸਿੰਘ ਸਹੀ 11 ਵਜੇ ਇੰਡੀਆ ਦੇ ਟਾਈਮ ਦੇ ਅਕੋਰਡਿੰਗ ਇੱਥੇ ਲੋਕਾਂ ਨੂੰ ਸੰਬੋਧਨ ਵੀ ਕਰਨਗੇ। ਵਿਕਰਮ ਜੀ ਇਹ ਦੱਸੋ ਵੀ ਕੈਪਟਨ ਸਾਹਿਬ ਤਾਂ ਚਲੋ ਬਾਗੀ ਹੋ ਗਏ ਤੇ ਮੈਡਮ ਪ੍ਰਨੀਤ ਕੌਰ ਜਿਹੜੇ ਨੇ ਉਹ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸਥਿਲ ਨੇ, ਇਸ ਕਰਕੇ ਡਰਦੇ ਨੇ ਵੀ ਦੁਬਾਰਾ ਇਲੈਕਸ਼ਨ ਹੋ ਜਾਣਗੀਆਂ ਪਾਰਲੀਮੈਂਟ ਦੀਆਂ ਨਾਲ ਹੀ, ਤੇ ਕਿਤੇ ਹਾਰ ਨਾ ਖਾ ਲਈਏ, ਇਹ ਵੀ ਨਾ ਦੋਵਾਂ ਹੱਥਾਂ 'ਚ ਲੱਡੂ ਰੱਖਣਾ ਚਾਹੁੰਦੇ ਨੇ, ਤੇ ਬੀਬੀ ਪ੍ਰਨੀਤ ਕੌਰ ਕਿਉਂ ਨਹੀਂ ਵਿਰੋਧਤਾ ਕਰ ਰਹੇ ਕਾਂਗਰਸ ਦੇ MP ਨੇ ਕਿ ਕੈਪਟਨ ਸਾਹਿਬ ਤੁਸੀਂ ਕਾਂਗਰਸ ਸਾਡੀ ਪਾਰਟੀ ਤੇ ਅਟੈਕ ਕਰ ਰਹੇ ਜੇ, ਕਿਉਂਕਿ ਆਈਡੀਆਲੋਜੀ ਦੇ ਉੱਤੇ ਤੇ ਪਾਰਟੀਆਂ ਖੜੀਆਂ ਨਾ, ਹੁਣ ਇਹ ਤੁਹਾਡੇ ਆਈਡੀਆਲੋਜੀ ਤੌਰ ਤੇ ਵੱਖਰੇ ਹੋ ਗਏ ਆ, ਇਹਦੇ ਵਿੱਚ ਰਿਸ਼ਤਿਆਂ ਦਾ ਤਾਂ ਕੋਈ ਸੰਬੰਧ ਨਹੀਂ, ਤੇ ਮੈਡਮ ਵੀ ਕੋਈ ਸਟੇਟਮੈਂਟ ਆਈ ਕਿ ਉਹ ਵੀ ਅੰਦਰ ਖਾਤੇ ਨਾਲ ਹੀ ਨੇ। ਬਿਲਕੁਲ ਜੀ ਮੈਡਮ, ਮੀਡੀਆ ਦੇ ਅੱਗੇ ਨਹੀਂ ਆ ਰਹੇ ਮਹਾਰਾਣੀ ਪਰਨੀਤ ਕੌਰ, ਮੈਨੂੰ ਲੱਗਦਾ ਵੀ ਮੋਤੀ ਮਹਿਲ ਵਿੱਚ ਹੀ ਨੇ ਜ਼ਿਆਦਾ, ਕਿਉਂਕਿ ਪਿੱਛੇ ਜੋ ਬਿਮਾਰ ਵੀ ਸਨ, ਕਰੋਨਾ ਪੀੜਤ ਵੀ ਹੋਏ ਸਨ, ਥੋੜ੍ਹਾ ਜਿਹਾ ਘਰ ਵੀ ਰਹੇ ਨੇ ਉਹ ਇਕਾਂਤਵਾਸ, ਪਰ ਮੀਡੀਆ ਦੇ ਸਾਹਮਣੇ ਕੋਈ ਵੀ ਉਹਨਾਂ ਨੇ ਇਦਾਂ ਦੀ ਕੋਈ ਸਟੇਟਮੈਂਟ ਉਹਨਾਂ ਦੀ ਕੋਈ ਵੀ ਨਹੀਂ ਆਈ। ਬਾਕੀ ਦੇਖਦੇ ਹਾਂ ਵੀ ਹੁਣ ਚੋਣ ਪ੍ਰਚਾਰ ਸ਼ੁਰੂ ਹੁੰਦਾ ਹੈ ਕਿ ਉਹ ਬਾਹਰ ਆਉਂਦੇ ਨੇ ਖੁੱਲ੍ਹ ਕੇ ਕੋਈ ਗੱਲ ਕਰਦੇ ਨੇ, ਚੋਣ ਪ੍ਰਚਾਰ ਭਖਦਾ ਹੈ ਜਾਂ ਆਪਣਾ ਕੋਈ ਅਗਲੀ ਜਿਹੜੀ ਰਣਨੀਤੀ ਤੈਅ ਕਰਦੇ ਨੇ। ਫਿਲਹਾਲ ਦੀ ਘੜੀ ਮਹਾਰਾਣੀ ਪਰਨੀਤ ਕੌਰ ਜਿਹੜੇ ਨੇ ਉਹ ਇਸ ਮਾਮਲੇ ਤੇ ਚੁੱਪ ਹੀ ਨੇ। ਇਹ ਵੀ ਸਵਾਲ ਉੱਠਦਾ ਨਾ ਕਿ ਹਾਈ ਕਮਾਂਡ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਆ ਉਹ ਵਰਕਰਾਂ ਨੂੰ ਕਿਉਂ ਬੇਵਕੂਫ ਬਣਾ ਰਹੀ ਆ, ਕਿਉਂ ਚੁੱਪ ਆ? ਵੀ ਇਹ ਮੈਂ ਸਮਝਦਾ ਵੀ ਪਾਰਟੀ ਚੋਂ ਇਹਨਾਂ ਨੂੰ ਉਹਨਾਂ ਨੂੰ ਵੀ ਸਸਪੈਂਡ ਕਰਨਾ ਚਾਹੀਦਾ ਸੀ, ਜਦੋਂ ਪਾਰਟੀ ਦੀ ਸਪੋਰਟ ਨਹੀਂ ਕਰ ਰਹੇ, ਪਾਰਟੀ ਦੇ ਪਲੇਟਫਾਰਮ ਤੇ ਨਹੀਂ ਆ ਰਹੇ, ਕਿਸੇ ਮੀਟਿੰਗ 'ਚ ਨਹੀਂ ਆ ਰਹੇ, ਕਿ ਜਲਸੇ 'ਚ ਨਹੀਂ ਆ ਰਹੇ, ਤੇ ਮੈਂ ਨਹੀਂ ਸਮਝਦਾ ਕਿ ਮੈਂ ਸਮਝਦਾ ਵੀ ਕਾਂਗਰਸ ਦੀ ਜੇ ਸੋਨੀਆ ਗਾਂਧੀ ਜੀ ਨੇ ਉਹਨਾਂ ਦੀ ਸ਼ਾਇਦ ਕੋਈ ਕਮਜ਼ੋਰੀ ਹੋਵੇ ਕਿ ਜਿਹੜੇ ਇਹ ਦਸਜੀ 'ਚ ਰੱਖਿਆ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਦੀ ਕਾਂਗਰਸ ਨੂੰ ਵੀ, ਇਹ ਕੀ ਹੋ ਰਿਹਾ? ਪਾਰਟੀ ਦਾ ਡਿਸਿਪਲਿਨ ਹੀ ਨਹੀਂ ਕੋਈ ਹੈਗਾ, ਤੇ ਇਹਦੇ ਬਾਰੇ ਤੁਸੀਂ 2 ਮਿੰਟ 1 ਮਿੰਟ ਹੀ ਦੱਸੋ, ਫਿਰ ਆਪਾਂ ਮੋਗੇ ਦੇ ਚੱਲਦੇ ਹਾਂ। ਵਿਕਰਮਜੀਤ ਜੀ ਬਿਲਕੁਲ ਜੀ, ਇਹ ਗੱਲ ਕੱਲ ਵੀ ਅਸੀਂ ਐਜ ਮੀਡੀਆ ਪੱਤਰਕਾਰਾਂ ਨੇ ਗੱਲਬਾਤ ਕੀਤੀ ਸੀ ਕੈਪਟਨ ਅਮਰਿੰਦਰ ਸਿੰਘ ਨਾਲ ਕਿ ਮਹਾਰਾਣੀ ਪਰਨੀਤ ਕੌਰ ਤੁਹਾਡੇ ਇਲੈਕਸ਼ਨ 'ਚ ਕੰਪੇਨ ਕਰਨਗੇ, ਤੇ ਮਹਾਰਾਜ ਸਾਹਿਬ ਕਹਿੰਦੇ ਵੀ ਮਹਾਰਾਣੀ ਪਰਨੀਤ ਕੌਰ ਨੂੰ ਹੀ ਪੁੱਛ ਲਓ, ਉਹਨਾਂ ਨੇ ਵੀ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਜੀ। ਵਾਹ ਸਿਆਣੇ ਨੇ। ਚਲੋ ਫਿਰ ਆਪਾਂ ਹੁਣ ਚੱਲਦੇ ਹਾਂ ਮੋਗੇ ਤੇ, ਕਿਉਂਕਿ ਮੋਗਾ ਕੌਂਸਟੀਚੁਐਂਸੀ ਜਿਹੜੀ ਆ ਉਹ ਬੜੀ ਫੇਮਸ ਕੌਂਸਟੀਚੁਐਂਸੀ ਆ, ਉੱਥੇ ਜਿਹੜੇ ਉਸ ਇਲਾਕੇ 'ਚ ਲਾਲਾ ਲਾਜਪਤ ਸਾਡੇ ਜਿਹੜੇ ਦੇਸ਼ ਦੇ ਬੜੇ ਵੱਡੇ ਫਰੀਡਮ ਫਾਈਟਰ ਸਨ, ਢੁੱਡੀ ਕੇ ਪਿੰਡ ਦੇ ਨੇ, ਔਰ ਬੜਾ ਯਾਦਗਾਰੀ ਪਿੰਡ ਆ ਉੱਥੇ, ਔਰ ਉਸ ਪਿੰਡ ਮੋਗਾ ਏਰੀਏ ਦੇ ਵਿੱਚ ਕਾਫੀ ਲਹਿਰਾਂ, ਕਿਸਾਨ ਲਹਿਰ ਵੀ, ਮੋਗਾ ਮੂਵਮੈਂਟ ਵੀ, ਕਾਫੀ ਮੂਵਮੈਂਟਾਂ ਉੱਭਰ ਕੇ ਉੱਥੇ ਆਈਆਂ। ਪਾਕਿਸਤਾਨ ਦਾ ਜਦੋਂ ਬਟਵਾਰਾ ਹਿੰਦੁਸਤਾਨ ਬਿਲਕੁਲ ਜੀ ਬਿਲਕੁਲ, ਤੇ ਉੱਥੋਂ ਵੀ ਲੋਕ ਕਾਫੀ ਜੁੜ ਕੇ ਉੱਥੇ ਆਏ, ਔਰ ਮੈਂ ਸਮਝਦਾ ਵੀ ਉੱਥੇ ਖੱਤਰੀ ਰੋੜੇ ਤੇ ਕਾਫੀ ਲੋਕ ਬਿਜ਼ਨਸਮੈਨ ਉਸ ਇਲਾਕੇ 'ਚ ਹੈਗੇ ਨੇ, ਜ਼ਿਮੀਂਦਾਰ ਵੀ ਕਾਫੀ ਨੇ ਖੱਤਰੀ ਰੋੜੇ, ਤੇ ਉਸ ਕੌਂਸਟੀਚੁਐਂਸੀ ਦਾ ਇਤਿਹਾਸ ਵੀ ਬੜਾ ਵਧੀਆ,
ਦਿਲਚਸਪ ਰਿਹਾ। ਕਈ ਤਰ੍ਹਾਂ ਦੇ ਬੰਦੇ ਜੈਨ ਵਰਗੇ ਬੰਦੇ ਦਲ ਬਦਲੂ, ਕਦੀ ਅਕਾਲੀਆਂ 'ਚ ਕਦੀ ਕਾਂਗਰਸ 'ਚ ਵੀ ਰਹੇ ਨੇ, ਉਹ ਜਿੱਤੇ ਵੀ ਰਹੇ ਨੇ ਪੈਸੇ ਦੇ ਜ਼ੋਰ ਦੇ ਨਾਲ, ਔਰ ਬੜੇ ਬੜੇ ਤਜਰਬੇ ਕੀਤੇ ਨੇ ਮੋਗਾ ਕੌਂਸੀ ਨੇ। ਔਰ ਹੁਣ ਬੜੀ ਇੱਕ ਇਹ ਵੀ ਹੌਟ ਸੀਟ ਬਣ ਗਈ ਹੈ, ਕਿਉਂਕਿ ਸੋਨੂ ਸੂਦ ਜਿਹੜਾ ਸੈਲੀਬ੍ਰਿਟੀ ਹੈ ਆਪਣੇ ਫਿਲਮਾਂ 'ਚ, ਉਹਨੇ ਕਰੋਨਾ ਦੇ ਵਿੱਚ ਕਾਫੀ ਕੰਮ ਕੀਤਾ ਬਿਲਕੁਲ ਜੀ, ਬੰਬੇ। ਉਹਦੀ ਭੈਣ ਜਿਹੜੀ ਹੈ ਉਹ ਲੈਕਚਰ ਬਿਲਕੁਲ ਜੀ, ਰਹੀ ਆ। ਕੀ ਇਹ ਅਲਕਾ ਸੂਦ ਬਾਈ ਏਅਰ ਟਿਕਟ ਜਾਂ ਇਹ ਆਲਰੇਡੀ ਇਸ ਇਲਾਕੇ 'ਚ ਕੰਮ ਕਰਦੇ ਸਨ, ਜਾਂ ਹੋਰਨਾਂ ਕੈਂਡੀਡੇਟ ਜਿਹੜੇ ਨੇ ਉਹਨਾਂ ਦਾ ਕੀ ਉੱਥੇ ਹਾਲਾਤ ਨੇ, ਉਹਨਾਂ ਦਾ ਕੀ ਕਰੈਕਟਰਾਈਜੇਸ਼ਨ ਹੈ, ਅਕਾਲੀ ਦਲ ਦੀ ਕੀ ਸਿਚੁਏਸ਼ਨ ਹੈ। ਮੈਂ ਮੱਖਣ ਬਰਾੜ ਸ਼ਾਹ ਦੇ ਤੋਤਾ ਸਿੰਘ ਦਾ ਲੜਕਾ, ਮੇਰਾ ਖਿਆਲ ਇਹਦੇ ਬਾਰੇ ਕੋਈ ਦੱਸੋ ਵੀ ਇਹ ਕੀ ਹਾਲਾਤ ਬਿਲਕੁਲ ਨੇ, ਜੀ, ਕਿੱਦਾਂ ਦੇ ਰਹਿਣਗੇ, ਡਿਟੇਲ ਦੱਸੋ ਜਰਾ ਵਿਕਰਮਜੀਤ ਸਿੰਘ ਜੀ। ਬਿਲਕੁਲ ਜੀ, ਬਿਲਕੁਲ ਵਿਕਰਮ ਜੀ ਸ਼ਰਮਾ ਜੀ, ਇਹ 57 ਦੇ ਵਿੱਚ ਜਿਹੜਾ ਹਲਕਾ, ਇਹ 57 ਦੇ ਵਿੱਚ ਇਹ ਹਲਕਾ ਨਵਾਂ ਮੋਗਾ ਬਣਿਆ ਸੀ, ਤਾਂ ਇਸ ਹਲਕੇ ਦੀ ਜਿਹੜੀਆਂ ਸਥਿਤੀਆਂ ਰਹੀਆਂ ਨੇ, ਸ਼ੁਰੂ ਤੋਂ ਕਾਂਗਰਸ ਦੀ ਝੋਲੀ ਦੇ ਵਿੱਚ 10 ਵਾਰ ਤੋਂ ਵਧੇਰੇ ਜਿਹੜੀ ਸੀਟ ਹੈ ਉਹ ਕਾਂਗਰਸ ਦੀ ਝੋਲੀ ਦੇ ਵਿੱਚ ਰਹੀ ਹੈ, ਤੇ 3 ਵਾਰ ਇੱਥੋਂ ਸ਼੍ਰੋਮਣੀ ਅਕਾਲੀ ਦਲ ਨੇ ਜਿੱਤ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ ਨੇ। ਜਿੱਦਾਂ ਤੁਸੀਂ ਮੋਗੇ ਦੀ ਗੱਲ ਕੀਤੀ, ਵੀ ਮੋਗਾ ਇੱਕ ਕਾਮਰੇਡਸ ਦਾ ਇਲਾਕਾ ਵੀ ਰਿਹਾ, ਕਿਤੇ ਨਾ ਕਿਤੇ ਨਕਸਲਾਈਟ ਮੂਵਮੈਂਟ ਵੀ ਰਹੀ ਹੈ, ਅੱਤਵਾਦ ਵੀ ਰਿਹਾ, ਬਹੁਤ ਸਾਰੇ ਆਜ਼ਾਦੀ ਘੁਲਾਟੀ ਵੀ ਇੱਥੋਂ ਨਿਕਲੇ ਨੇ, ਬੜੇ ਵੱਡੇ ਰਾਈਟਰ ਵੀ ਇੱਥੋਂ ਹੋਏ ਨੇ, ਤੇ ਤੁਸੀਂ ਵੇਖਿਆ ਵੀ ਮੋਗਾ ਜਦੋਂ ਵੀ ਪੰਜਾਬ ਦੀ ਸਿਆਸਤ ਭਖਦੀ ਹੈ, ਕੋਈ ਵੀ ਰੈਲੀ ਹੁੰਦੀ ਹੈ, ਅਕਾਲੀ ਦਲ ਨੇ ਰੈਲੀ ਕਰਨੀ ਹੋਵੇ, ਕਾਂਗਰਸ ਨੇ ਰੈਲੀ ਕਰਨੀ ਹੋਵੇ, ਤਾਂ ਮੋਗੇ ਦੀ ਧਰਤੀ ਤੋਂ ਸਿਆਸਤ ਸ਼ੁਰੂ ਹੁੰਦੀ ਹੈ, ਕਿਉਂਕਿ ਹੱਬ ਵਿੱਚ ਪੈਂਦਾ, ਰੈਲੀ ਉੱਥੋਂ ਸ਼ੁਰੂ ਕੀਤੀ ਜਾਂਦੀ ਹੈ। ਸੋ ਮੋਗੇ ਦੇ ਇਤਿਹਾਸ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਨੇ ਅਕਾਲੀ ਦਲ ਦੇ ਵਿੱਚੋਂ, ਮੈਂ ਗੱਲ ਕਰਾਂ ਤੁਹਾਨੂੰ ਵੀ ਉੱਥੇ ਤੋਤਾ ਸਿੰਘ ਜੋ ਕਿ ਸਿੱਖਿਆ ਮੰਤਰੀ ਰਹੇ ਨੇ, ਵਿਵਾਦਾਂ ਵਿੱਚ ਵੀ ਤੁਹਾਨੂੰ ਪਤਾ ਹੈ ਰਹੇ ਨੇ, ਤੋਤਾ ਸਿੰਘ ਤੇ ਕਮੈਂਟ ਵੀ ਕੱਸੇ ਗਏ ਸਨ ਵੀ ਉਹ 10 ਪਾਸ ਨੇ, ਕਿੱਦਾਂ ਉਹਨਾਂ ਨੂੰ ਸਿੱਖਿਆ ਮੰਤਰੀ ਬਣਾਤਾ ਹੈ। ਉਧਰ ਉਹਨਾਂ ਦਾ ਬੇਟਾ, ਉਹ ਵੀ ਉਹਨਾਂ ਨੇ ਸਿਆਸਤ ਵਿੱਚ, ਮੱਖਣ ਬਰਾੜ ਜੋ ਹੁਣ ਫਿਰ 2022 ਦੀਆਂ ਚੋਣਾਂ ਲੜ ਰਿਹਾ, ਤੇ ਫਿਰ ਰਾਸ਼ਟਰਪਤੀ ਰਾਜ ਵੀ ਰਿਹਾ, ਰਾਸ਼ਟਰਪਤੀ ਰਾਜ ਦੇ ਵਿੱਚ ਮੋਗੇ ਵਿੱਚ ਚੋਣਾਂ ਨਹੀਂ ਹੋਈਆਂ, ਤਾਂ 92 'ਚ ਫਿਰ ਮਾਲਤੀ ਥਾਪਰ ਆਉਂਦੇ ਨੇ, ਮਾਲਤੀ ਥਾਪਰ ਜਿਹੜੇ ਨੇ ਕਾਂਗਰਸ ਵੱਲੋਂ ਜਿੱਤਦੇ ਨੇ, ਉਸ ਤੋਂ ਬਾਅਦ ਜਗਿੰਦਰ ਜੈਨ ਨੇ। ਸੋ ਮੁਕਾਬਲੇ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਉਹ ਕਾਂਗਰਸ ਦੀ ਫੇਵਰ ਵਿੱਚ ਰਹੇ ਨੇ। ਸੋ ਹੁਣ ਵੀ 2022 ਦੀਆਂ ਚੋਣਾਂ ਦੇ ਵਿੱਚ ਤੁਸੀਂ ਜਿਵੇਂ ਗੱਲ ਕੀਤੀ ਵੀ ਅਲਕਾ ਜਿਹੜੀ ਸੂਦ ਹੈ ਉਹਨੂੰ ਟਿਕਟ ਦੇ ਦਿੱਤੀ ਗਈ ਹੈ, ਤੇ ਨਾਲ ਹੀ ਆਮ ਆਦਮੀ ਪਾਰਟੀ ਵੱਲੋਂ ਅਮਨਦੀਪ ਕੌਰ ਅਰੋੜਾ, ਹਰਜੋਤ ਜੋ ਕਿ ਪਹਿਲਾਂ ਦੂਜੀ ਪਾਰਟੀ ਵਿੱਚ ਸੀ, ਹੁਣ ਜਿਹੜਾ ਹੈਗਾ ਬੀਜੇਪੀ ਵੱਲੋਂ ਉੱਥੋਂ ਚੋਣ ਲੜ ਰਿਹਾ, ਉਧਰੋਂ ਅਕਾਲੀ ਦਲੋਂ ਮੱਖਣ ਬਰਾੜ ਨੇ, ਤੇ ਸੰਯੁਕਤ ਮੋਰਚੇ ਵੱਲੋਂ ਵੀ ਜਿਹੜਾ ਵਿਅਕਤੀ ਵੱਲੋਂ ਉੱਥੇ ਲੜਾਈ ਲੜੀ ਜਾ ਰਹੀ ਹੈ। ਸੋ ਸ਼ਹਿਰੀ ਇਲਾਕਾ ਹੈ ਸਾਰਾ, ਸ਼ਹਿਰ ਦੇ ਜਿਹੜੇ ਲੋਕ ਨੇ, ਜਿੱਦਾਂ ਤੁਸੀਂ ਕਿਹਾ ਵੀ ਜਾਤੀ ਸਮੀਕਰਨ ਬਹੁਤ ਜ਼ਿਆਦਾ ਹੈਵੀ ਨੇ, ਉੱਥੇ ਭਾਰੂ ਨੇ, ਜਿਹੜੀਆਂ ਖੱਤਰੀ ਬਰਾਦਰੀਆਂ ਨੇ ਵੱਡੀ ਪੱਧਰ ਤੇ, ਵਪਾਰੀ ਲੋਕ ਨੇ, ਫੈਸਲਾ ਜਿਹੜਾ ਹੈਗਾ ਉਹ ਦੂਸਰਾ ਜਿਹੜਾ ਹੈਗਾ ਸ਼ਹਿਰੀ ਲੋਕਾਂ ਤੇ ਹੀ ਚਲਾ ਜਾਂਦਾ ਹੈ। ਸੋ ਇਸ ਵਾਰੀ ਅਜੇ ਚੋਣ ਪ੍ਰਚਾਰ ਉੱਥੇ ਭਖਿਆ, ਚਾਰੇ ਹੀ ਜਿਹੜੇ ਫੇਸ ਤਗੜੇ ਨੇ, ਸੋ ਲੋਕ ਵੇਖ ਰਹੇ ਨੇ ਹਵਾਵਾਂ ਜਦੋਂ ਚੱਲਣਗੀਆਂ, ਫਿਰ ਹੌਲੀ ਹੌਲੀ ਪਤਾ ਲੱਗੇਗਾ ਜਦੋਂ ਵੱਖ ਵੱਖ ਪਾਰਟੀਆਂ ਦੇ ਲੀਡਰ ਜਿਹੜੇ ਉੱਚ ਲੀਡਰ ਉੱਥੇ ਜਾਣਗੇ ਵੀ ਹਵਾਵਾਂ ਕਿੱਧਰ ਨੂੰ ਮੋਗੇ ਦੀਆਂ ਜਾਂਦੀਆਂ ਨੇ। ਇੱਕ ਜੀ ਦੱਸੋ, ਜਿਹੜਾ ਮੱਖਣ ਬਰਾੜ ਤੋਤਾ ਸਿੰਘ ਦਾ ਦੇ ਲੜਕੇ ਨੇ, ਇਹਨਾਂ ਦੇ ਪਿੱਛੇ ਅੱਜ ਤੋਂ 5-10 ਸਾਲ ਪਹਿਲਾਂ ਇੱਕ ਬੜਾ ਵੱਡਾ ਸਕੈਂਡਲ ਚੱਲਿਆ ਸੀ, ਕੋਈ ਸੈਕਸ ਸਕੈਂਡਲ ਦਾ ਦੋਸ਼ ਲੱਗਾ ਸੀ ਇਹਨਾਂ ਦੇ ਉੱਤੇ ਬੜਾ ਵੱਡਾ। ਉਹ ਉਦੋਂ ਤੋਤਾ ਸਿੰਘ ਮੰਤਰੀ ਸਨ ਮੇਰਾ ਹਾਂਜੀ ਖਿਆਲ, ਹਾਂਜੀ ਤੇ ਇਹਦੇ ਬਾਰੇ ਕੋਈ ਦੱਸ ਸਕਦੇ ਡਿਟੇਲ, ਹਾਂਜੀ ਤੁਹਾਨੂੰ ਹਾਂਜੀ ਹੈ ਪਤਾ ਕੋਈ ਥੋੜ੍ਹਾ ਬਹੁਤੀ? ਵਿਕਰਮ ਜੀ ਦੱਸੋ। ਬਿਲਕੁਲ ਜੀ, ਮੈਨੂੰ ਥੋੜਾ ਜਿਹਾ ਯਾਦ ਨਹੀਂ, ਮੈਨੂੰ ਸ਼ਾਇਦ ਉਦੋਂ ਮੋਗਾ ਪਿੰਕੀ ਮੋਗੇ ਵਾਲੀ ਦਾ ਬੜਾ ਨਾਮ ਮਸ਼ਹੂਰ ਹੋਇਆ ਸੀ, ਉਦੋਂ ਮੈਨੂੰ ਯਾਦ ਨਹੀਂ ਹੈਗਾ ਵੀ ਲੜਕੀ ਦਾ ਕੀ ਨਾਮ ਸੀ, ਕੋਈ ਸੈਕਸ ਸਕੈਂਡਲ ਹੈਗਾ ਸੀ ਇਹਦੇ ਵਿੱਚ, ਕੋਈ ਦੋ ਰਾਏ ਨਹੀਂ ਹੈਗੀ, ਤਾਂ ਉਸ ਸਕੈਂਡਲ ਵਿੱਚ ਹੀ ਰਹਿ ਗਿਆ ਸੀ। ਤੇ ਤੁਹਾਨੂੰ ਪਤਾ ਵੀ ਬੀਜੇਪੀ ਦੇ ਨਾਲ ਹੀ ਸਮਝੌਤਾ ਕਰਕੇ ਆਪਸ ਵਿੱਚ ਜਿਹੜੀ ਗਈ ਲੜਾਈ ਅਕਾਲੀ ਦਲ ਨੇ ਉੱਥੋਂ ਲੜੀ ਹੈ, ਤੇ ਅਕਾਲੀ ਦਲ ਦਾ ਹੁਣ ਜਿਹੜਾ ਮੱਖਣ ਬਰਾੜ ਜਿਵੇਂ ਚੋਣ ਲੜ ਰਹੇ ਨੇ, ਮੈਨੂੰ ਲੱਗਦਾ ਵੀ ਅਕਾਲੀ ਦਲ ਦਾ ਜਿਹੜਾ ਧਰਾਤਲ ਹੈ ਉੱਥੇ ਕਮਜ਼ੋਰ ਮੈਨੂੰ ਨਜ਼ਰ ਆ ਰਿਹਾ, ਕਿਉਂਕਿ ਬੀਜੇਪੀ ਦੇ ਜਿਹੜੇ ਬੰਦੇ ਸਨ ਉਹ ਅਕਾਲੀ ਦਲ ਨੂੰ ਜਿਤਾਉਂਦੇ ਸੀ, ਹੁਣ ਬੀਜੇਪੀ ਨੇ ਆਪਣਾ ਕੈਂਡੀਡੇਟ ਉੱਥੇ ਹਰਜੋਤ ਜਿਹੜਾ ਕਮਲ ਹੈ ਉਹ ਖੜਾ ਕਰ ਦਿੱਤਾ, ਤੇ ਕਿਤੇ ਨਾ ਕਿਤੇ ਅਕਾਲੀ ਦਲ ਵੀਕ ਹੁੰਦਾ ਨਜ਼ਰ ਆ ਰਿਹਾ, ਉਧਰੋਂ ਢੀਂਡਸਾ ਵੀ ਬਾਦਲ ਨੂੰ ਛੱਡ ਚੁੱਕਿਆ, ਉਹ ਵੀ ਪ੍ਰਭਾਵ ਪਵੇਗਾ, ਤੇ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਵੀ ਉੱਥੇ ਤਾਰਿਆ ਗਿਆ। ਸੋ ਮੋਗੇ ਦੇ ਵਿੱਚ ਜਿਹੜੇ ਹਾਲਾਤ ਨੇ ਇਸ ਟਾਈਮ, ਜਿਹੜਾ ਜਿੱਤ ਹਾਰ ਦਾ ਫਾਸਲਾ ਵੀ ਘਟੇਗਾ, ਤੇ ਕਿਤੇ ਨਾ ਕਿਤੇ ਜਿਹੜੀ ਲੋਕਾਂ ਦੀ ਸੋਚ ਹੈ ਇਸ ਵਾਰੀ ਕਨਵਰਟ ਹੋਏਗੀ, ਹੋ ਸਕਦਾ ਕੋਈ ਬਾਜੀ ਕੋਈ ਹੋਰ ਹੀ ਵਿਅਕਤੀ ਮਾਰ ਜਾਵੇ। ਅੱਛਾ, ਇੱਕ ਚੀਜ਼ ਇਹ ਦੱਸੋ, ਸਾਡੀਆਂ ਚਾਹੇ ਉਹ ਕਾਂਗਰਸ ਪਾਰਟੀ ਹੋਵੇ ਚਾਹੇ ਅਕਾਲੀ ਦਲ ਹੋਵੇ, ਕਿਉਂਕਿ ਬੇਸਿਕਲੀ ਪੁਰਾਣੀਆਂ ਪਾਰਟੀਆਂ ਦੇ ਪੰਜਾਬ ਇਹੀ ਨੇ ਰਾਜ ਕਰਦਾ ਪਾਰਟੀਆਂ, ਇਹ ਭਾਈ ਭਤੀਜਾਵਾਦ ਤੋਂ ਪੁੱਤਰ ਪੋਹ ਤੋਂ ਉਹਨਾਂ ਨੂੰ
ਕਦੋਂ ਛੁਟਕਾਰਾ ਪਾਉਣਗੀਆਂ ਕਿ ਆਮ ਵਰਕਰ ਨੂੰ, ਜਿਹੜਾ ਆਮ ਵਰਕਰ ਹੈ ਚਾਹੇ ਉਹ ਅਕਾਲੀ ਦਲ 'ਚ ਹੋਵੇ ਚਾਹੇ ਉਹ ਕਾਂਗਰਸ 'ਚ ਹੋਵੇ, ਇਹ ਉਹਨਾਂ ਦਾ ਮੌਕਾ ਉਹਨਾਂ ਨੂੰ ਕਦੋਂ ਮਿਲੇਗਾ? ਉਹ ਕੰਮ ਤਾਂ ਕਰਦੇ ਰਹਿੰਦੇ ਨੇ ਪਾਰਟੀਆਂ ਵਾਸਤੇ, ਲੇਕਿਨ ਲੋਕੀ ਵਰਕਰ ਫੀਲ ਕਰਦੇ ਬਰਦਾਸ਼ਤ ਕਰ ਲੈਂਦੇ ਆ ਵੀ ਜਦੋਂ ਲੀਡਰਾਂ ਦੇ ਪੁੱਤਰਾਂ ਨੂੰ ਟਿਕਟਾਂ ਮਿਲ ਜਾਂਦੀਆਂ ਨੇ ਜਾਂ ਬਾਹਰੋਂ ਬੰਦਾ ਕੋਈ ਆ ਕੇ ਕੰਟੈਸਟ ਕਰਨ ਲੱਗ ਪੈਂਦਾ ਤੇ ਲੋਕਲ ਵਰਕਰ ਬਗਲਾ ਝਾਕਦਾ ਰਹਿੰਦਾ, ਇਹਦੇ ਬਾਰੇ ਕੋਈ ਦੇ ਸਕਦੇ ਵੀ ਉਹ ਤੁਸੀਂ ਆਪਣਾ ਵਿਕਰਮ ਜੀ? ਕੁਛ ਕੁ ਬਦਲਾਅ ਆਏ ਨੇ ਭਾਵੇਂ, ਲੇਕਿਨ ਲੋਕ ਚੋਣਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਬਿਲਕੁਲ ਭੁੱਲ ਜਾਂਦੇ ਨੇ। ਜਿੱਦਾਂ ਤੁਸੀਂ ਵੇਖਿਆ ਵੀ ਪੰਜਾਬ ਦੇ ਜਿਹੜੇ ਬਹੁਤ ਸਾਰੇ ਮੁੱਖ ਮੁੱਦੇ ਨੇ ਉਹ ਗੈਪ ਨੇ ਇਹਨਾਂ ਚੋਣਾਂ ਦੇ ਵਿੱਚੋਂ, ਉਹਨਾਂ ਦੀ ਗੱਲ ਕੋਈ ਵੀ ਚੈਨਲ ਨਹੀਂ ਕਰ ਰਿਹਾ, ਕੋਈ ਵੀ ਸੋਸ਼ਲ ਮੀਡੀਆ ਨਹੀਂ ਕਰ ਰਿਹਾ। ਤੁਸੀਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਮੋਬਾਈਲ ਚੱਕੋ, ਚੰਨੀ, ਸਿੱਧੂ, ਕੈਪਟਨ, ਬਾਦਲ, ਸੁਖਬੀਰ, ਮਜੀਠੀਆ, ਲੋਕਾਂ ਨੂੰ ਇੱਕ ਇੰਟਰਟੇਨਮੈਂਟ, ਜਾਂ ਮੈਨੂੰ ਲੱਗਦਾ ਵੀ ਕਿਤੇ ਇੰਟਰਟੇਨਮੈਂਟ ਬਣਾਤਾ ਇਲੈਕਸ਼ਨ ਨੂੰ, ਕਿਉਂਕਿ ਗ੍ਰਾਫਿਕਸ ਮੈਨ ਨੇ ਉਹ ਜਿਹੜੇ ਨੇ ਕਾਰਟੂਨ ਬਣਾ ਬਣਾ ਕੇ ਚੀਜ਼ਾਂ ਨੂੰ ਪੇਸ਼ ਕਰ ਰਹੇ ਨੇ, ਲੋਕੀ ਲਾਈਕਸ ਕਮੈਂਟਸ ਦੇ ਰਹੇ ਨੇ। ਸੋ ਜਿਹੜੇ ਟਕਰਾਲ ਨਾਲ ਕਿਤੇ ਨਾ ਕਿਤੇ ਜਿਹੜਾ ਲੋਕ ਨੇ ਜਿੱਦਾਂ ਹੀ ਮੋਬਾਈਲ ਵੇਖਦੇ ਨੇ ਉਹ ਚੀਜ਼ ਨੂੰ ਅਕਸੈਪਟ ਕਰ ਲੈਂਦੇ ਨੇ। ਸੋ ਜਿਹੜਾ ਮਾੜਾ ਪ੍ਰਭਾਵ ਵੀ ਪੈ ਰਿਹਾ, ਪਰਿਵਾਰਵਾਦੀ ਰਾਜਨੀਤੀ ਸ਼ੁਰੂ ਤੋਂ ਭਾਰੂ ਰਹੀ ਹੈ। ਤੁਸੀਂ ਵੇਖਿਆ ਪ੍ਰਕਾਸ਼ ਸਿੰਘ ਬਾਦਲ ਆਪਣੇ ਬੱਚੇ ਨੂੰ ਸੈੱਟ ਕਰ ਗਿਆ, ਚੰਦੂ ਮਾਜਰਾ ਨੇ ਆਪਣਾ ਬੱਚਾ ਸੈੱਟ ਕਰ ਲਿਆ, ਲਾਲ ਸਿੰਘ ਨੇ ਆਪਣਾ ਬੱਚਾ ਸੈੱਟ ਕੀਤਾ, ਹੁਣ ਬ੍ਰਹਮਿੰਦਰ ਦਾ ਬੇਟਾ ਚੋਣ ਲੜ ਰਿਹਾ, ਹੋਰ ਵੀ ਬਹੁਤ ਸਾਰੇ ਲੀਡਰ ਨੇ, ਪਰਮਿੰਦਰ ਢੀਂਡਸਾ ਨੂੰ ਸੈੱਟ ਕੀਤਾ, ਉਹਦੇ ਫਾਦਰ ਨੇ ਸੁਖਦੇਵ ਨੇ। ਸੋ ਕਿਤੇ ਨਾ ਕਿਤੇ ਅਕਾਲੀ ਦਲ ਤੇ ਕਾਂਗਰਸ ਦੇ ਵਿੱਚ, ਹੈਲੋ, ਪਵਨ ਬਾਂਸਲ ਦਾ ਮੁੰਡਾ ਵੀ ਆ ਗਿਆ, ਪਵਨ ਬਾਂਸਲ ਦਾ, ਹਾਂਜੀ ਬਿਲਕੁਲ ਜੀ, ਪਵਨ ਬਾਂਸਲ ਦਾ ਮੁੰਡਾ ਵੀ ਆ ਗਿਆ। ਮਤਲਬ ਕਹਿਣ ਦਾ ਮਤਲਬ ਹੈ ਵੀ ਆਪਣੇ ਧੀਆਂ ਪੁੱਤਰਾਂ ਜਵਾਈਆਂ ਨੂੰ ਸੈੱਟ ਕਰਨ ਲਈ ਬੜੀਆਂ ਕੋਸ਼ਿਸ਼ਾਂ ਕੀਤੀਆਂ। ਭੱਟਲ ਨੇ ਵੀ ਆਪਣੇ ਜਵਾਈ ਨੂੰ ਟਿਕਟ ਜਿਹੜੀ ਹੈਗੀ ਇੱਕ ਵਾਰੀ ਸਾਹਨੇਵਾਲ ਤੋਂ ਦਵਾਈ ਸੀ, ਉਹ ਵੀ ਹਾਰ ਗਏ ਸਨ। ਪਰ ਲੇਕਿਨ ਹੁਣ ਹਾਲਾਤ ਇਦਾਂ ਦੇ ਬਣ ਗਏ ਵੀ ਕਾਂਗਰਸ ਹੈ ਭਾਵੇਂ ਅਕਾਲੀ ਦਲ ਹੈ, ਉਹਨਾਂ ਨੇ ਧਰਾਤਲ ਵੇਖਿਆ ਵੀ ਜਿੱਤਣ ਵਾਲਾ ਵਿਅਕਤੀ ਕੌਣ ਹੈ। ਥੋੜਾ ਜਿਹਾ ਕਿਤੇ ਨਾ ਕਿਤੇ ਮਾੜਾ ਮੋਟਾ ਕਿਤੇ ਨਾ ਕਿਤੇ ਕੁਛ ਜਿਹੜੇ ਲੋਕ ਨੇ ਉਹਨਾਂ ਦੀ ਸੁਣਵਾਈ ਹੋਈ ਹੈ, ਕੁਛ ਨਵੇਂ ਚਿਹਰਿਆਂ ਨੂੰ ਟਿਕਟਾਂ ਮਿਲੀਆਂ ਨੇ। ਵਿਕਰਮ ਜੀ ਇੱਕ ਚੀਜ਼ ਦੱਸੋ ਵੀ ਇਹ ਜਿਹੜੇ ਲੋਕ ਨੇ, ਚਲੋ ਆਪਣੇ ਬੱਚੇ ਖੜੇ ਕਰ ਲਏ, ਜਵਾਈ ਖੜੇ ਕਰ ਲਏ, ਉਹ ਵੀ ਚਲੋ ਇਲੈਕਸ਼ਨ ਲੜਨ ਦਾ ਚਲੋ ਉਹਨਾਂ ਨੂੰ ਹੱਕ ਆ, ਲੇਕਿਨ ਇੱਕ ਚੀਜ਼ ਦੱਸੋ ਜਿਹੜੇ ਮੁੱਦਿਆਂ ਦੀ ਰਾਜਨੀਤੀ ਆ, ਪੰਜਾਬ ਦੇ ਲੋਕਾਂ ਨੇ ਜਿਸ ਤਰ੍ਹਾਂ ਕਿਸਾਨਾਂ ਨੇ ਬੜਾ ਵੱਡਾ ਮੋਰਚਾ ਜਿੱਤਿਆ, ਸੈਂਟਰ ਗੌਰਮੈਂਟ ਦੇ ਨਾਲ ਮੱਥਾ ਲਾ ਕੇ ਇੱਕ ਸਾਲ ਬਾਰਡਰ ਤੇ ਰਹੇ ਭੁੱਖੇ ਭਿਆਣੇ ਔਰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪੰਜਾਬ ਦੇ ਲੋਕਾਂ 'ਚ ਜਾਗਰਤੀ ਵੀ ਆਈ ਇਹਨਾਂ ਪਾਰਟੀਆਂ ਦੇ ਪ੍ਰਤੀ, ਵੀ ਇਹ ਲੋਕਾਂ ਨੇ ਲੋਕਾਂ ਨੂੰ ਇਹਨਾਂ ਲੁੱਟਿਆ, ਲੋਕਾਂ ਨੂੰ ਕੁੱਟਿਆ ਵੀ ਆ, ਇਹਨਾਂ ਪੰਜਾਬ ਨੂੰ ਕਰਜਾਈ ਕਰਤਾ, ਤੇ ਪੰਜਾਬ ਦੇ ਲੋਕ ਏਡੀ ਛੇਤੀ ਇਹਨਾਂ ਦੇ ਟ੍ਰੈਪ 'ਚ ਆ ਜਾਣਗੇ ਮੁੱਦਿਆਂ ਤੋਂ ਪਰਾਂ ਹਟ ਕੇ? ਕੀ ਲੋਕ ਇਹਨਾਂ ਨੂੰ ਪਰਸਨੈਲਿਟੀ ਬੇਸ 'ਤੇ ਵੋਟਾਂ ਦੇ ਜਾਣਗੇ, ਜਾਂ ਉਹਨਾਂ ਲੋਕਾਂ ਨੂੰ ਚੁਣਨਗੇ ਜਿਹੜੇ ਲੋਕ ਪੰਜਾਬ ਅਤੈਸ਼ੀ ਨੇ ਜਾਂ ਪੰਜਾਬ ਦੀ ਗੱਲ ਕਰਦੇ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ? ਲੋਕਾਂ ਦਾ ਜਿਹੜੀ ਸਾਈਕੀ ਆ, ਲੋਕਾਂ ਦਾ ਮਨੋਵਿਗਿਆਨਿਕ ਥੋਟ ਜਿਹੜਾ ਆ, ਤੁਸੀਂ ਉਹ ਕਿਉਂਕਿ ਵਿਚਰਦੇ ਜੇ ਪੰਜਾਬ 'ਚ, ਲੋਕਾਂ 'ਚ ਲੋਕਾਂ ਜਾਂਦੇ ਜੇ, ਉਹ ਕੀ ਸੋਚਦੇ ਨੇ ਇਹਦੇ ਬਾਰੇ ਦੱਸੋ ਵਿਕਰਮ ਜੀ। ਬਿਲਕੁਲ ਜੀ ਸ਼ਰਮਾ ਜੀ, ਮੈਂ ਵੀ 1992 ਤੋਂ ਇਲੈਕਸ਼ਨ ਵੇਖ ਰਿਹਾ ਪੰਜਾਬ ਦੇ, ਤਾਂ ਪਹਿਲਾ ਹਲਕਾ ਸੁਜਾਨਪੁਰ ਤੋਂ ਸ਼ੁਰੂ ਹੁੰਦਾ ਤੇ 117 ਛਤਰਾਣਾ ਖਤਮ ਹੁੰਦਾ। ਸੋ ਮੈਂ ਵੀ ਦੇਖ ਰਿਹਾ ਸਿੱਟਾ ਜਿਹਾ ਕੱਢ ਰਿਹਾ ਵੀ ਇਸ ਵਾਰੀ ਮੈਨੂੰ ਲੱਗਦਾ ਕੋਈ ਬਦਲਾਅ ਦੀ ਉਮੀਦ ਬਣੀ ਹੈ। ਜੇ ਕਿਸਾਨੀ ਆਪਾਂ ਗੱਲ ਕਰੀਏ, ਕਾਨੂੰਨਾਂ ਦੇ ਪਿੱਛੇ ਲੜਾਈ ਲੜੀ ਸੀ, ਤਾਂ ਇੱਕ ਸਾਲ ਦੇ ਧਰਨੇ ਵਿੱਚ ਜਿਹੜੇ ਲੋਕਾਂ ਨੂੰ ਕਾਫੀ ਹੱਦ ਤੱਕ ਜਿਹੜੇ ਲੋਕ ਨੇ ਉਹ ਅਵੇਅਰ ਹੋਏ ਨੇ, ਉਹਨਾਂ ਨੇ ਲੋਕਾਂ ਨੂੰ ਨਕਾਰਿਆ। ਤੁਸੀਂ ਵੇਖ ਰਹੇ ਹੋ ਸੋਸ਼ਲ ਮੀਡੀਆ ਦੇ ਵਿੱਚ ਕਿੱਦਾਂ ਐਮਐਲਏ ਨੂੰ ਬੋਲਦਿਆਂ ਨੂੰ ਉਹਨਾਂ ਦਾ ਮਹਿਕ ਖੋਲ ਰਹੇ ਨੇ ਲੋਕ, ਕਿੱਦਾਂ ਔਰਤਾਂ ਨੂੰ ਕਹਿ ਰਹੇ ਵੀ ਸਾਡੀ ਧੀ ਨੂੰ ਕਦੋਂ ਨੌਕਰੀ ਮਿਲੀ, ਉਹਨਾਂ ਨੂੰ ਘੇਰਦੇ ਵੀ ਨਜ਼ਰ ਆ ਰਹੇ ਨੇ। ਸੋ ਇੱਥੋਂ ਲੱਗਦਾ ਵੀ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਚੇਤੰਨ ਜਾਗਰੂਕ ਹੋਏ ਨੇ, ਪਰ ਲੋਕ ਜਿਹੜੇ ਨੇ ਸਿਆਣੇ ਹੋ ਚੁੱਕੇ ਨੇ। ਕੋਈ ਵੀ ਵਿਅਕਤੀ ਆਪਣਾ ਸਮਾਜਿਕ ਸੰਬੰਧ ਖਰਾਬ ਨਹੀਂ ਕਰਨਾ ਚਾਹੁੰਦਾ। ਜਿਹੜਾ ਵੀ ਉਮੀਦਵਾਰ ਉਹਨਾਂ ਦੇ ਦਰਵਾਜ਼ੇ ਤੇ ਆਉਂਦਾ, ਹਾਂਜੀ ਅਸੀਂ ਤੁਹਾਨੂੰ ਵੋਟ ਪਾਵਾਂਗੇ, ਅਸੀਂ ਤੁਹਾਡੇ ਨਾਲ ਹਾਂ, ਪਰ ਲੋਕ ਸਾਇਲੈਂਟ ਨੇ। ਇਸ ਵਾਰੀ ਮੈਨੂੰ ਲੱਗਦਾ ਵੀ ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਮਿਲਦਾ ਨਜ਼ਰ ਨਹੀਂ ਆ ਰਿਹਾ। ਅਕਾਲੀ ਦਲ ਵੀ ਆਪਣੀਆਂ 30-35 ਸੀਟਾਂ ਗਿਣੀ ਜਾ ਰਿਹਾ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਕਹਿੰਦੀ ਸਾਡੀਆਂ ਇੰਨੀਆਂ ਆਉਣਗੀਆਂ, ਉਧਰੋਂ ਬੀਜੇਪੀ ਕੈਪਟਨ ਰਲੇਵਾ ਕਰਕੇ ਦੇਖ ਰਹੇ ਨੇ, ਅਸੀਂ ਸਰਕਾਰ ਬਣਾਉਣ ਦੇ ਨੇੜੇ ਲੱਗ ਰਹੇ ਹਾਂ। ਪਰ ਮੈਨੂੰ ਲੱਗਦਾ ਵੀ 117 ਦੇ ਵਿੱਚੋਂ 20 ਦੇ ਕਰੀਬ ਜਿਹੜੀਆਂ ਸੀਟਾਂ ਨੇ ਉਹ ਬਾਹਰ ਚੱਲ ਰਹੀਆਂ ਨੇ। ਹੋ ਸਕਦਾ ਵੀ ਇਸ ਵਾਰੀ ਕਿਸਾਨਾਂ 'ਚੋਂ ਜਿੱਤ ਕੇ ਚਲਾ ਜਾਏ, ਕੋਈ ਸੋਸ਼ਲ ਵਰਕਰ ਜਿੱਤ ਕੇ ਚਲਾ ਜਾਵੇ, ਕੋਈ ਪਰਸਨੈਲਿਟੀ ਚਲੀ ਜਾਵੇ। ਪਰ ਮੈਂ ਕਹਿੰਦਾ ਲੋੜ ਵੀ ਹੈ, ਬਿਲਕੁਲ ਲੋੜ ਹੈ, ਕਿਉਂਕਿ ਜੇ ਪੂਰੀ ਮੈਜੋਰਿਟੀ ਨਾਲ ਕੋਈ ਸਰਕਾਰ ਆਉਂਦੀ ਹੈ ਤਾਂ ਫਿਰ ਲੋਕਾਂ ਨਾਲ ਬਲੈਕਮੇਲਿੰਗ ਹੋਵੇਗੀ। ਜਿਵੇਂ ਹਰਿਆਣਾ ਦੇ ਵਿੱਚ, ਤੁਸੀਂ ਤੁਹਾਨੂੰ ਮੈਂ ਇਲੈਕਸ਼ਨ ਦੱਸਣਾ, ਹਰਿਆਣਾ ਦਾ JJP ਬਣਾ ਕੇ ਜੱਟਾਂ ਨੇ BJP ਦਾ ਉੱਥੇ ਸਟਾਪ ਲਾਇਆ, ਰੋਕ ਲਾਇਆ,
ਤੇ ਬੀਜੇਪੀ ਦੇ ਨਾਲ ਜੇਜੇਪੀ ਨੇ ਸਰਕਾਰ ਬਣਾਈ ਹੈ ਤੇ ਹੁਣ ਬੀਜੇਪੀ ਉੱਥੋਂ ਭੱਜ ਨਹੀਂ ਸਕਦੀ, ਉਹ ਆਪਣੀ ਗੱਲਾਂ ਵੀ ਮਨਾ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਸਾਡਾ ਸੀਨ ਇਸ ਵਾਰੀ ਹਰਿਆਣੇ ਵਾਲਾ ਬਣਨ ਜਾ ਰਿਹਾ। ਇੱਕ ਚੀਜ਼ ਅਸਲ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਲੋਕ, ਲੇਕਿਨ ਲੋਕਾਂ ਨੂੰ ਦੇ ਨਾ ਪੋਲੀਟੀਕਲ ਪਾਰਟੀਆਂ ਨੇ 5-6 ਬਣ ਗਈਆਂ ਨੇ, ਇਹ ਲੋਕਾਂ ਨੂੰ ਦੇ ਦਿਮਾਗ ਨੂੰ ਇਹਨਾਂ ਨੇ ਘੇਰ ਲਿਆ, ਜਿਹਦਾ ਨਵੇਂ ਨਵੇਂ ਸਟੇਟਮੈਂਟਾਂ ਮੀਡੀਆ ਦਾ ਕਿਉਂਕਿ ਯੁੱਗ ਆ, ਤੇ ਲੋਕਾਂ ਨੂੰ ਘੇਰਨ ਦੀ ਬਜਾਏ ਅੱਗੇ ਲੋਕ ਘੇਰਦੇ ਸੀ ਨਾ ਪੋਲੀਟੀਕਲ ਪਾਰਟੀਆਂ ਨੂੰ, ਹੁਣ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਇਹਨਾਂ ਲੋਕਾਂ ਨੂੰ ਘੇਰ ਲਿਆ ਔਰ ਉਹਨਾਂ ਦਾ ਮਾਇੰਡ ਕਨਫਿਊਜ਼ ਕਰਤਾ ਕਿ ਲੋਕ ਐਡੇ ਕਾਬਲ ਹੈਗੇ ਪੰਜਾਬ ਦੇ ਕਿ ਉਹ ਆਪਣੇ ਮਨ ਦਾ ਫੈਸਲਾ ਜਾਂ ਦਿਲ ਨਾਲ ਫੈਸਲਾ ਜਾਂ ਮਨ ਨਾਲ ਫੈਸਲਾ ਲੈ ਸਕਣਗੇ ਸਹੀ, ਕਿ ਸਹੀ ਲੀਡਰਸ਼ਿਪ। ਤਾਂ ਆਮ ਪਾਰਟੀ ਨਵੀਂ ਆਈ ਆ ਉੱਪਰ ਕੇ, ਇਹ ਵੀ ਮੌਕਾ ਦੇਣਾ ਚਾਹੀਦਾ ਮੈਂ ਸਮਝਦਾ ਇਹਨਾਂ ਲੋਕਾਂ ਨੂੰ ਵੀ ਜਿਹੜੇ ਨਵੇਂ ਆਏ ਨੇ, ਚੰਗੀ ਲੀਡਰਸ਼ਿਪ ਆ ਤੇ ਬਦਲੇ ਨੇ। ਭਗਵੰਤ ਮਾਨ ਦੀ ਵੀ ਕੋਈ ਸ਼ਰਾਬੀ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਲੇਕਿਨ ਚਲੋ ਇਹ ਚੱਲਦੀਆਂ ਦੇ ਆ ਦੂਸ਼ਣਬਾਜ਼ੀਆਂ। ਕੋਈ ਨਸ਼ਾ ਕਰਦਾ, ਕੋਈ ਫੀਮ ਦਾ ਨਸ਼ਾ ਕਰਦਾ, ਕੋਈ ਸ਼ਰਾਬ ਦਾ ਨਸ਼ਾ, ਸੁੱਕਾ ਤੇ ਕੋਈ ਵੀ ਨਹੀਂ ਹੈਗਾ ਲੀਡਰ ਅੱਜ ਦੇ ਯੁੱਗ 'ਚ। ਲੇਕਿਨ ਇਹਦੇ ਬਾਅਦ ਵੀ ਲੋਕ ਨਿਕਲ ਪਾਉਣਗੇ ਇਸ ਸਾਈਕੀ ਦੇ ਵਿੱਚੋਂ? ਵਿਕਰਮ ਜੀ ਬਿਲਕੁਲ। ਸ਼ਰਮਾ ਜੀ ਦੇਖੋ, ਆਪਾਂ ਲੰਬੇ ਸਮੇਂ ਦੀ ਗੱਲ ਕਰੀਏ ਤਾਂ ਮੈਂ ਗੱਲ ਕਰਾਂ, ਦੇਖੋ ਤਿੰਨ ਕੈਟਾਗਰੀਆਂ ਨੇ। ਪਹਿਲੀ ਕੈਟਾਗਰੀ ਵਿੱਚ 18 ਤੋਂ ਲੈ ਕੇ ਜਿਹੜਾ ਹੈਗਾ 27-28 ਸਾਲ ਦਾ ਕੇਡਰ ਹੈ, ਉਸ ਤੋਂ ਬਾਅਦ ਫਿਰ 30 ਤੋਂ ਲੈ ਕੇ 45 ਸਾਲ ਦਾ, 45 ਤੋਂ ਲੈ ਕੇ ਅਜੇ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਨੇ, ਕੋਈ ਦੁਨੀਆਂ ਤੋਂ ਜਾ ਵੀ ਚੁੱਕੇ ਨੇ, ਜਿਹੜੇ ਪੁਰਾਣੇ ਵੀ ਮੈਂ ਤਾਂ ਭਾਈ ਬਾਦਲ ਨੂੰ ਹੀ ਵੋਟ ਪਾਵਾਂਗਾ ਯਾਰ, ਮੇਰੀ ਤਾਂ ਉਹਦੇ ਨਾਲ ਹੈ ਸਾਡਾ ਪਰਿਵਾਰ, ਲੇਕਿਨ ਉਹ ਗੱਲਾਂ ਹੁਣ ਖਤਮ ਹੋ ਗਈਆਂ ਨੇ। ਮੈਨੂੰ ਇਹ ਲੱਗਦਾ ਵੀ ਇਸ ਵਾਰੀ ਪੰਜਾਬ ਦੇ ਵਿੱਚ ਮੈਂ ਜਿਹੜਾ ਅਨੈਲਿਸਿਸ ਮੈਂ ਵੀ ਕੱਢ ਰਿਹਾ ਸੀ ਵੀ ਜੇਕਰ 8 ਤੋਂ ਲੈ ਕੇ 9% ਇਸ ਵਾਰ ਬੁੱਧੀਜੀਵੀ ਵੋਟਰ ਨੇ ਆਪਣੇ ਦਿਮਾਗ ਦੇ ਨਾਲ ਵੋਟ ਪਾਈ, ਆਪਣੀ ਵੋਟ ਦਾ ਜਿਹੜਾ ਰਾਈਟ ਸਾਨੂੰ ਮਿਲਿਆ, ਅਧਿਕਾਰ ਮਿਲਿਆ, ਉਹਦੇ ਅਕੋਰਡਿੰਗ ਵੋਟ ਪਾਈ। ਤੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ 15 ਤੋਂ ਲੈ ਕੇ 20 ਸੀਟਾਂ ਦੇ ਵਿੱਚ ਪੰਜਾਬ ਦੇ ਵਿੱਚ ਬਦਲਾਵ ਆਏਗਾ, 8% ਜੇਕਰ ਲੋਕ ਸਿਆਣਪਤਾ ਦੇ ਨਾਲ ਵੋਟ ਪਾ ਗਏ। ਵੈਰੀ ਗੁੱਡ, ਠੀਕ ਠੀਕ। ਔਰ ਜ਼ਰੂਰਤ ਵੀ ਹੈ ਸਮੇਂ ਦੀ, ਹੁਣ ਆਪਾਂ ਆਉਣੇ ਆ, ਬਿਲਕੁਲ ਥੋੜਾ ਟਾਈਮ ਸਮਾਂ ਥੋੜਾ ਰਹਿ ਗਿਆ, ਆਪਾਂ ਘਨੌਰ ਵੱਲ ਆਉਣੇ। ਘਨੌਰ ਹਲਕਾ ਜਿਹੜਾ ਆ ਇਹ ਬੜਾ ਫੇਮਸ ਹਲਕਾ ਆ, ਇੱਥੇ ਉਹ ਪ੍ਰੋਫੈਸਰ ਚੰਦੂ ਮਾਜਰਾ ਸ਼ਾਇਦ ਲੜ ਰਹੇ ਨੇ, ਬੜੇ ਅਕਾਲੀ ਦਲ ਦੇ ਬੜੇ ਵੱਡੇ ਸਿਰਕਟ ਲੀਡਰ ਨੇ, ਤੇ ਦੂਸਰੇ ਜਿਹੜੇ ਜਲਾਲਪੁਰ ਨੇ ਤੁਸੀਂ ਦੱਸਿਆ ਕਾਂਗਰਸ ਦੇ, ਤੇ ਇਹਨਾਂ ਬਾਰੇ ਇਸ ਹਲਕੇ ਬਾਰੇ ਕੁਛ ਬਰੀਫਲੀ ਜਾਂ ਡਿਟੇਲ ਚ ਜੋ ਵੀ ਤੁਸੀਂ ਦੱਸ ਸਕਦੇ, ਇਹਦਾ ਇਤਿਹਾਸ, ਇੱਥੋਂ ਦੇ ਲੋਕਾਂ ਦੀ ਜਿਹੜੀ ਜਿਓਗ੍ਰਾਫੀ ਹੈ, ਲੋਕਾਂ ਦਾ ਕੀ ਪੋਰਸ਼ਨਲੇਟਲੀ ਕੀ ਲੋਕ ਨੇ, ਕਿੱਥੋਂ ਦੇ ਲੋਕ, ਕਿੱਦਾਂ ਦੇ ਲੋਕ ਨੇ, ਇਹਨਾਂ ਬਾਰੇ ਦੱਸੋ ਕੁਛ, ਇਲਾਕੇ ਦੀ ਸਿਚੁਏਸ਼ਨ ਕੀ ਹੈ ਵਿਕਾਸ ਦੇ ਪੱਖੋਂ। ਵਿਕਰਮ ਜੀ ਬਿਲਕੁਲ ਜੀ, ਜੋਗ੍ਰਾਫਿਕਲੀ ਇਹ ਇਲਾਕਾ ਬਿਲਕੁਲ ਨਰੋਲ ਜਿਹੜਾ ਪੇਂਡੂ ਹਲਕਾ ਹੈ ਤੇ ਹਰਿਆਣਾ ਦੀ ਬਾਰਡਰ ਦੇ ਨਾਲ ਲੱਗਦਾ। ਸ਼ੰਭੂ ਤੁਸੀਂ ਸੁਣਦੇ ਹੋ, ਜਦੋਂ ਸ਼ੰਭੂ ਤੋਂ ਕਿਸਾਨ ਵਾਪਸ ਆਉਂਦੇ ਨੇ ਤਾਂ ਐਂਟਰੀ ਹੈ ਪੰਜਾਬ ਦੀ, ਤੇ ਇੱਧਰੋਂ ਭੇਵਾ ਦੇ ਨਾਲ ਚੀਕਾ ਦੇ ਨਾਲ ਇਹਦੀ ਹੱਦਾਂ ਲੱਗਦੀਆਂ ਨੇ, ਤੇ ਹਲਕਾ 3 ਹਲਕਿਆਂ ਦੇ ਵਿੱਚ ਘਿਰਿਆ ਹੋਇਆ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਇਹਦੇ ਨਾਲ ਰਾਜਪੁਰ ਹਲਕਾ ਵੀ ਲੱਗਦਾ, ਸਨੌਰ ਵੀ ਲੱਗਦਾ, ਪਟਿਆਲਾ ਜਿਹੜਾ ਹੈਗਾ ਦਿਹਾਤੀ ਵੀ ਲੱਗਦਾ। ਸੋ ਇਹ ਹਲਕੇ ਦੇ ਵਿੱਚ ਵਿਕਾਸ ਪੱਖੋਂ ਵੀ ਬਹੁਤ ਹਲਕਾ ਪਛੜਿਆ, ਬਹੁਤ ਪੁਰਾਣਾ ਹਲਕਾ। ਮੈਨੂੰ ਲੱਗਦਾ ਵੀ ਸ਼ਾਇਦ ਇਹ ਹਲਕੇ ਦਾ ਪਹਿਲਾ ਨਾਂ ਕੋਈ ਰਾਜਪੁਰ ਸੀ ਮੈਨੂੰ ਲੱਗਦਾ ਸ਼ਾਇਦ, ਫਿਰ ਉਸ ਤੋਂ ਬਾਅਦ ਹਲਕੇ ਦਾ ਨਾਂ ਬਦਲ ਕੇ ਘਨੌਰ ਰੱਖਿਆ ਗਿਆ। ਇਸ ਹਲਕੇ ਦੇ ਵਿੱਚ ਸ਼ੁਰੂ ਤੋਂ ਜਿਹੜਾ ਕਬਜ਼ਾ ਹੈਗਾ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਦਾ ਰਿਹਾ, ਕਿਉਂਕਿ ਟੌੜਾ ਪਰਿਵਾਰ ਦਾ ਵੀ ਇੱਥੇ ਬਹੁਤ ਜ਼ਿਆਦਾ ਪ੍ਰਭਾਵ ਸੀ। ਜਗਦੇਵ ਸਿੰਘ ਸੰਧੂ ਤੁਸੀਂ ਸੁਣਿਆ ਹੋਣਾ ਵੀ ਉਹ ਵੀ ਕਈ ਵਾਰੀ ਇੱਥੋਂ MLA ਰਹੇ ਨੇ, ਤੇ ਉਧਰੋਂ ਮਖਵੈਲਪੁਰ ਪਰਿਵਾਰ ਜਿਹੜਾ ਕਿ ਸੁਖਵੀਰ ਬਾਲ ਦਾ ਰਿਸ਼ਤੇਦਾਰ ਵੀ ਹੈ ਬਾਲ ਸਾਹਿਬ ਦਾ, ਉਹਨਾਂ ਉਹ ਆਪ ਹੀ MLA ਰਹੇ ਨੇ, ਉਹਨਾਂ ਦੀ ਪਤਨੀ ਵੀ ਇੱਥੋਂ ਚੋਣ ਜਿੱਤੀ ਹੈ। ਪਰ ਲੇਕਿਨ 2007 ਦੇ ਵਿੱਚ ਕਿਤੇ ਨਾ ਕਿਤੇ ਇਸ ਹਲਕੇ ਦੇ ਵਿੱਚ ਹਾਲਾਤ ਬਦਲਦੇ ਨੇ। ਮਦਨ ਲਾਲ ਜਲਾਲਪੁਰ ਜੋ ਕਿ ਇੱਕ ਕਮੋਹ ਬਰਾਦਰੀ ਨਾਲ ਸੰਬੰਧਿਤ ਰੱਖਦੇ ਨੇ, ਉਹਨਾਂ ਨੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਸੀ ਤੇ ਚੋਣ ਲੜ ਕੇ ਉਹਨਾਂ ਨੇ ਇੱਥੋਂ ਚੋਣ ਜਿੱਤ ਲਈ ਸੀ। ਉਸ ਤੋਂ ਬਾਅਦ ਫਿਰ 2012 ਵਿੱਚ ਹਾਰੇ ਨੇ, 2017 'ਚ ਫਿਰ ਕਾਂਗਰਸ ਪਾਰਟੀ ਉਹਨਾਂ ਨੂੰ ਟਿਕਟ ਦਿੰਦੀ ਹੈ, ਕਾਂਗਰਸ ਨਾਲ ਆਉਂਦੇ ਨੇ ਤੇ ਉੱਥੋਂ ਜਿੱਤ ਕੇ MLA ਬਣਦੇ ਨੇ। ਮਦਨ ਲਾਲ ਜਲਾਲਪੁਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਉਹਨਾਂ ਦਾ ਮੋਤੀ ਮਹਿਲ ਪਰਿਵਾਰ ਦੇ ਨਾਲ ਬੜਾ ਵੱਡਾ ਗਹਿਰਾ ਰਿਸ਼ਤਾ ਹੈ, ਪਰਨੀਤ ਕੌਰ ਨੂੰ ਮਾਂ ਕਹਿੰਦੇ ਨੇ, ਕੈਪਟਨ ਨਾਲ ਵੀ ਉਹਨਾਂ ਦਾ ਰਿਸ਼ਤਾ ਹੈ, ਤੇ ਮੈਂ ਸੋਚਦਾ ਵੀ ਮਹਾਰਾਣੀ ਪਰਨੀਤ ਕੌਰ ਦੀ ਛਤਰ ਛਾਇਆ ਹੇਠ ਹੀ ਮਦਨ ਲਾਲ ਜਲਾਲਪੁਰ ਜਿਹੜੇ ਨੇ ਉਹ ਸਕਸੈਸਫੁਲ ਹੋਏ ਨੇ, ਕਾਮਯਾਬ ਹੋਏ ਨੇ। ਲੇਕਿਨ ਜਦੋਂ ਵਿਵਾਦ ਹੋਇਆ ਸਿੱਧੂ ਦਾ ਕੈਪਟਨ ਦੇ ਨਾਲ, ਤਾਂ ਸਭ ਤੋਂ ਪਹਿਲਾਂ ਮਦਨ ਲਾਲ ਜਲਾਲਪੁਰ ਹੀ ਦੇ ਘਰ ਹੀ ਨਵਜੋਤ ਸਿੰਘ ਸਿੱਧੂ ਗਏ ਸਨ, ਕਿਉਂਕਿ ਸਿੱਧੂ ਨੂੰ ਉਦੋਂ ਲੋੜ ਸੀ, ਜ਼ਰੂਰ ਸੀ, ਆਪਣਾ ਸ਼ਕਤੀ ਪ੍ਰਦਰਸ਼ਨ ਦਿੱਲੀ 'ਚ ਕਰਨਾ ਸੀ। ਤਾਂ ਉਦੋਂ ਬੜੀਆਂ ਵੱਡੀਆਂ ਸਟੇਟਮੈਂਟਾਂ ਮਦਨ ਲਾਲ ਜਲਾਲਪੁਰ ਨੇ ਦਿੱਤੀਆਂ ਵੀ ਇਹ ਪਰਿਵਾਰ ਨੇ ਪ੍ਰਸ਼ਾਸਨ ਨੇ ਚਲਾਇਆ ਪੂਰਾ ਪੰਜਾਬ ਜਿਹੜਾ ਹੈਗਾ, ਕੈਪਟਨ ਅਮਰਿੰਦਰ ਸਿੰਘ ਉੱਥੇ ਰਹੇ, ਉਸੇ ਰਹੇ ਨੇ, ਇਸ ਕਰਕੇ ਕਾਂਗਰਸੀਆਂ ਦਾ ਨੁਕਸਾਨ ਹੋਇਆ, ਅਫਸਰਸ਼ਾਹੀ ਨੇ ਉਹਨਾਂ ਦਾ ਕੰਮ ਨਹੀਂ ਕੀਤਾ। ਯਾਨੀ ਕਿ ਸਭ ਤੋਂ ਵੱਧ ਪੰਜਾਬ ਦੇ ਵਿੱਚ ਜੇਕਰ ਮੈਨੂੰ ਲੱਗਦਾ ਵੀ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪਨੀਤ ਕੌਰ ਦੇ ਵਿਰੁੱਧ ਬੋਲੇ ਨੇ, ਉਹ ਮਦਨ ਲਾਲ ਜਲਾਲਪੁਰ ਹੀ ਬੋਲੇ ਨੇ। ਹੁਣ ਮਦਨ ਲਾਲ ਜਲਾਲਪੁਰ ਦੇ ਵਿਰੁੱਧ ਜਿਹੜੇ ਉਮੀਦਵਾਰ ਨੇ
ਉਹ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਅਕਾਲੀ ਦਲ ਵੱਲੋਂ ਤੇ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਨੇ ਹੁਣ ਗੁਰਲਾਲ, ਤੁਸੀਂ ਜਾਣਦੇ ਹੋ ਵੀ ਇੰਟਰਨੈਸ਼ਨਲ ਕਬੱਡੀ ਦੇ ਪਲੇਅਰ ਨੇ, ਬੜੀ ਵਾਰੀ ਕੈਨੇਡਾ ਦੀ ਧਰਤੀ ਤੇ ਉਹਨੇ ਬੜੇ ਜੱਫੇ ਪਾਏ ਨੇ, ਤੇ ਗੁਰਲਾਲ ਜਿਹੜਾ ਹੈਗਾ ਉਦੋਂ ਸਰੀਰਕ ਜੱਫਾ ਸੀਗਾ, ਮੇਰੀ ਗੁਰਲਾਲ ਨਾਲ ਵੀ ਗੱਲ ਹੋਈ ਆਪਣਾ ਪੰਜਾਬ ਟੀਵੀ ਤੇ, ਤੇ ਮੈਂ ਯਾਰ ਗੁਰਲਾਲ ਹੁਣ ਤੇਰਾ ਇੱਕ ਸਿਆਸੀ ਜੱਫਾ ਹੈ, ਤੇ ਉਹ ਕਿਹਾ ਬਿਲਕੁਲ ਮੈਂ ਇਸ ਜੱਫੇ ਲਈ ਤਿਆਰ ਹਾਂ ਤੇ ਲੋਕ ਮੇਰੇ ਨਾਲ ਨੇ, ਮੇਰੀਆਂ ਕਲਾਵਾਂ ਦੇ ਵਿੱਚ ਨੇ, ਜਿਹੜਾ ਨੌਜਵਾਨ ਮੇਰੇ ਨਾਲ ਹੈ। ਸੋ ਗੁਰਲਾਲ ਭਾਵੇਂ ਕਿ ਅਜੇ ਸੁਰਖੀਆਂ 'ਚ ਨਹੀਂ, ਮੀਡੀਆ 'ਚ ਨਹੀਂ, ਪਰ ਲੇਕਿਨ ਗੁਰਲਾਲ ਦਾ ਵੋਟਰ ਉੱਥੇ ਕਿਤੇ ਨਾ ਕਿਤੇ ਕੰਮ ਕਰ ਰਿਹਾ। ਆਮ ਆਦਮੀ ਪਾਰਟੀ ਨੇ ਵੀ ਉੱਥੇ ਸਨੌਰ ਦੇ ਵਿੱਚ ਦੋਨਾਂ ਉਮੀਦਵਾਰਾਂ ਨੂੰ ਜਿਹੜਾ ਵਕਤ ਪਾ ਕੇ ਰੱਖਿਆ ਹੋਇਆ। ਤੇ ਬਰਾਦਰੀ ਦੀ ਗੱਲ ਕਰਾਂ ਵੀ ਸਭ ਤੋਂ ਵੱਧ ਜਿਹੜੀ ਬਰਾਦਰੀ ਉੱਥੇ ਰਾਜਪੂਤ ਜਿਹੜਾ ਕੇਡਰ ਹੈ, 40,000 ਤੋਂ ਵੋਟ ਉਹ ਹੈ, ਤੇ ਬਾਕੀ ਰਿਫਿਊਜੀ ਜੱਟ ਭਾਈਚਾਰਾ, ਤੇ ਦੂਸਰੇ ਨੰਬਰ ਤੇ ਬ੍ਰਾਹਮਣ ਸਮਾਜ ਹੈ। ਤੇ ਇਸ ਵਾਰੀ ਬੀਜੇਪੀ ਨੇ ਵੀ ਪੱਤਾ ਖੇਡਦੇ ਇੱਥੇ ਇੱਕ ਵਿਕਾਸ ਸ਼ਰਮਾ ਹੈ, ਉਸਨੂੰ ਆਪਣਾ ਉਮੀਦਵਾਰ ਐਲਾਨਿਆ। ਸੋ ਪੇਂਡੂ ਨਰੋਲ ਜਿਹਾ ਹਲਕਾ ਹੈ, ਬੜਾ ਪਛੜਿਆ ਜਿਹਾ ਹਲਕਾ ਹੈ, ਵੇਖਣਾ ਹੋਏਗਾ ਲਈ ਚੋਣ ਪ੍ਰਚਾਰ ਸ਼ੁਰੂ ਹੋਣਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਕਿਸਾਨ ਹੈਗਾ ਕਿਉਂਕਿ ਕਿਸਾਨੀ ਸੈਕਟਰ ਵੀ ਇੱਥੇ ਹੈਗਾ। ਬਾਕੀ ਹਾਲਾਤ ਕੀ ਬਣਦੇ ਨੇ, ਲੇਕਿਨ ਮਦਨ ਲਾਲ ਜਲਾਲਪੁਰ ਵੀ ਖਿਡਾਰੀ ਨੇ ਬੜੇ ਤਗੜੇ, ਸਿਆਸਤ ਦੇ ਦੱਸੇ ਜਾਂਦੇ ਨੇ। ਵੇਖਣਾ ਹੋਵੇਗਾ ਇਸ ਵਾਰੀ ਮਦਨ ਲਾਲ ਜਲਾਲਪੁਰ ਨੂੰ ਤਾਕਤਾਂ ਘੇਰਨਗੀਆਂ, ਕਿਉਂਕਿ ਕੈਪਟਨ ਅਮਰਿੰਦਰ ਦੀ ਕੋਸ਼ਿਸ਼ ਹੋਏਗੀ ਉਹਨਾਂ ਨੂੰ ਘੇਰਿਆ ਜਾਵੇ, ਕਿਉਂਕਿ ਮੋਤੀ ਮਹਿਲ ਦੇ ਵਿਰੁੱਧ ਬਹੁਤ ਜ਼ਿਆਦਾ ਬੋਲੇ ਨੇ, ਕਿਉਂਕਿ ਸਿੱਧੂ ਦੇ ਨਜ਼ਦੀਕੀ ਦੱਸੇ ਜਾ ਰਹੇ ਨੇ। ਕੱਲ ਨੂੰ ਸਿੱਧੂ ਨੇ ਸੀਐਮ ਬਣਨਾ, ਸਿੱਧੂ ਦੀ ਵੋਟ ਵੀ ਉਹਨਾਂ ਵੱਲ ਜਾਏਗੀ। ਸੋ ਵੇਖਦੇ ਹਾਂ ਵੀ ਚੋਣ ਪ੍ਰਚਾਰ ਦੇ ਵਿੱਚ ਕਿੱਦਾਂ ਦੇ ਹਾਲਾਤ ਬਣਦੇ ਨੇ। ਚਲੋ ਸੀਐਮ ਤੇ ਜਿੰਨੇ ਬੰਨਾ ਉਹ ਬਣੇਗਾ ਬਾਅਦ ਚ, ਲੇਕਿਨ ਇੱਕ ਚੀਜ਼ ਦੱਸੋ, ਥੋੜੀ ਜਿਹੀ 2-3 ਮਿੰਟ ਰਹਿ ਗਏ ਨੇ, ਕਿ ਇਹ ਦੱਸੋ ਵੀ ਜਿਹੜੀ ਪੰਜਾਬ ਦੀ ਸਾਰੀ ਤਸਵੀਰ ਸਾਹਮਣੇ ਉੱਭਰ ਕੇ ਆ ਰਹੀ ਹੈ, ਇੱਕ ਤੇ ਤਸਵੀਰ ਉੱਭਰ ਕੇ ਆ ਰਹੀ ਹੈ ਵੀ ਇਹ ਜਿਹੜੀ ਆ ਪਰਸਨੈਲਿਟੀ ਕਲਟ ਬੇਸ ਤੇ ਮੁਕਾਬਲਾ ਔਰ ਮੀਡੀਆ ਜਿਹੜਾ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹੜੇ ਕਿ ਮੀਡੀਆ ਨੂੰ ਚਾਹੀਦਾ, ਕਿਉਂਕਿ ਉਹਨੇ ਰੋਲ ਜਿਹੜਾ ਗੋਦੀ ਮੀਡੀਆ ਖਾਸ ਕਰਕੇ ਉਹਨਾਂ ਦੇ ਰੋਲ ਜਿਹੜਾ ਵਧੀਆ ਜਿਹਾ ਕਰਨਾ ਹੁੰਦਾ, ਪਲੇ ਕਰਨਾ ਹੁੰਦਾ, ਰਾਸ਼ਟਰੀ ਪਾਰਟੀ ਦੇ ਇਸ਼ਾਰੇ ਤੇ ਕਰਨਾ ਹੁੰਦਾ, ਉਹ ਜੋ ਕਰ ਰਹੇ ਨੇ। ਲੇਕਿਨ ਇੱਕ ਤੁਸੀਂ ਅਬਜ਼ਰਵੇਸ਼ਨ ਕਰਕੇ ਦੱਸੋ ਤਾਂ ਤੁਸੀਂ ਵਿਚਰਦੇ ਜੇ, ਕਿ ਕਿਤੇ ਧਰਮ ਤੇ ਜਾਤੀ ਤੇ ਸਮੀਕਰਨਾਂ ਉੱਤੇ ਤੇ ਨਹੀਂ ਇਹ ਲੋਕ ਆਪੋ 'ਚ ਵੰਡੇ ਜਾ ਰਹੇ ਪੰਜਾਬ ਦੇ ਵਿੱਚ, ਜਾਂ ਲੋਕਾਂ ਦੀ ਸੋਚ ਕੀ ਪੁਰਾਣੇ ਜ਼ਮਾਨੇ 'ਚ ਹੁੰਦਾ ਹੁੰਦਾ ਸੀ ਵੀ ਸ਼ਹਿਰਾਂ ਵਿੱਚ ਖਾਸ ਕਰਕੇ ਸਿੱਖ ਵੋਟ, ਹਿੰਦੂ ਵੋਟ, ਔਰ ਕਈ ਵਾਰ ਨਫ਼ਰਤ ਵੀ ਹੁੰਦੀ ਸੀ ਜਦੋਂ, ਖਾਸ ਕਰ 80 ਤੋਂ ਬਾਅਦ ਜਾਂ ਪੰਜਾਬੀ ਸੂਬੇ ਦੀ ਮੂਵਮੈਂਟ ਦੇ ਵੇਲੇ। ਹੁਣ ਆਮ ਪੰਜਾਬ ਦੇ ਲੋਕਾਂ ਦਾ ਬਿਹੇਵੀਅਰ, ਐਟੀਚਿਊਡ ਜਿਹੜਾ ਆ, ਜੇ ਸੋਚ ਆ ਉਹ ਮਤਲਬ ਕਿਤੇ ਜਾਤੀਗਤ ਜਾਂ ਇਸ ਤਰ੍ਹਾਂ ਦੀ ਤਾਂ ਨਹੀਂ, ਕਿ ਆਰਥਿਕ ਮੁੱਦਿਆਂ ਦੇ ਉੱਤੇ ਗੱਲ ਹੈ, ਲੋਕਾਂ ਦੀ ਸੋਚ ਹੈ ਕਿ ਆਰਥਿਕ ਮੁੱਦੇ ਹੱਲ ਹੋਣੇ ਚਾਹੀਦੇ ਨੇ ਪੰਜਾਬ ਦੇ ਵਿੱਚ, ਜੋ ਕਰਜਾਈ ਹੈ ਉਹਦੇ ਹੱਲ, ਲੋਕਾਂ ਦੀ ਸੋਚ ਦਾ ਕੀ ਅਸਰ ਤੁਸੀਂ ਕਹਿ ਸਕਦੇ ਜੀ, ਕਿਸ ਤਰ੍ਹਾਂ ਦੀ ਸੋਚ ਵਿਚਰ ਰਹੀ ਹੈ ਲੋਕਾਂ ਦੇ ਮਨਾਂ ਵਿੱਚ। ਵਿਕਰਮ ਜੀ ਜੀ ਬਿਲਕੁਲ ਬਿਲਕੁਲ ਸ਼ਰਮਾ, ਜਿਹੜਾ ਤੁਸੀਂ ਨਿਸ਼ਾਨਾ ਲਾਇਆ ਜਾਤੀ ਸਮੀਕਰਨ ਦਾ, ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਕਿਉਂਕਿ ਜਾਤੀ ਸਮੀਕਰਨ ਵੱਲ ਦੇਖੋ ਵੱਧ ਗਿਆ। ਤੁਸੀਂ ਇਲੈਕਸ਼ਨ ਤੋਂ ਪਹਿਲਾਂ ਵੇਖਿਆ ਹੋਣਾ ਵੀ ਬੀਜੇਪੀ ਨੇ ਐਲਾਨ ਕਰਤਾ ਸੀ ਵੀ ਅਸੀਂ ਆਪਣਾ ਦਲਿਤ ਚਿਹਰਾ ਸੀਐਮ ਦੇਵਾਂਗੇ, ਉਸ ਤੋਂ ਬਾਅਦ ਕੇਜਰੀਵਾਲ ਨੇ ਕਹਿਤਾ, ਉਸ ਤੋਂ ਬਾਅਦ 3 ਦਿਨਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਵੀ ਕਹਿਤਾ ਸੀ ਅਸੀਂ ਆਪਣਾ ਡਿਪਟੀ ਸੀਐਮ ਦੇਵਾਂਗੇ। ਸੋ ਕਾਂਗਰਸ ਨੇ ਪੱਤਾ ਖੇਡਦੇ ਹੋਏ ਫਟਾਫਟ ਚੰਨੀ ਨੂੰ ਮੁੱਖ ਮੰਤਰੀ ਬਣਾਇਆ, ਦਲਿਤ ਚਿਹਰਾ ਸੀ। ਸੋ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਜਿਹੜਾ ਚਿਹਰਾ ਹੋਣ ਦੇ ਨਾਲ ਜਿਹੜੇ ਹੈਗੇ ਨੇ ਦਲਿਤ ਜਿਹੜੇ ਵੋਟਰ ਨੇ ਉਹ ਚੰਨੀ ਵੱਲ ਵੀ ਚੁੱਕੇ ਨੇ। ਜਾਤੀ ਸਮੀਕਰਨ ਦੀ ਗੱਲ ਕਰਾਂ ਤੁਹਾਨੂੰ, ਵੇਖੋ ਕਮੋਹ ਬਰਾਦਰੀ ਵਿੱਚੋਂ ਲਾਲ ਸਿੰਘ ਲਗਾਤਾਰ ਲੜਦੇ ਆ ਰਹੇ ਨੇ, ਅਦਿਆਲ ਕੰਬੋਜ ਨੇ, ਮਦਨ ਲਾਲ ਜਲਾਲਪੁਰ ਨੇ। ਬਾਜੀਗਰ ਬਰਾਦਰੀ ਦੀ ਗੱਲ ਕਰਾਂ ਤੇ ਧਰਮ ਸੋਤ ਨੂੰ ਜਿਹੜੀ ਹੈਗੀ ਹੈ ਉਹਦੇ ਆਧਾਰ ਤੇ ਟਿਕਟ ਮਿਲਦੀ ਰਹੀ ਹੈ। ਸੋ ਕਈ ਤਾਂ ਕਿਤੇ ਨਾ ਕਿਤੇ ਜਿਹੜੇ ਸਮੀਕਰਨ ਨੇ ਉਹ ਜਾਤੀਵਾਦ ਦੇ ਵਿੱਚ ਵੀ ਵੰਡੇ ਗਏ ਨੇ। ਹਰ ਜਾਤੀ ਚਾਹੁੰਦੀ ਹੈ ਵੀ ਅਸੀਂ ਆਪਣੀ ਡਿਵੈਲਪਮੈਂਟ ਕਰੀਏ, ਅਸੀਂ ਨਾਅਰੇ ਲਾਉਣ ਜੋਗੇ ਰਹਿ ਗਏ, ਸਾਨੂੰ ਵੋਟ ਦਿੱਤੀ ਜਾ ਘੁਮਿਆਰ ਜਾਤੀ ਵੱਲੋਂ ਆਪਣੀ ਟਿਕਟ ਮੰਗਣ ਦੀ ਗੱਲ ਕੀਤੀ ਗਈ ਸੀ। ਲੁਧਿਆਣਾ ਵਿੱਚੋਂ ਵੀ ਹੋਰ ਜਾਤੀਆਂ ਨੇ ਟਿਕਟ ਮੰਗਣ ਦੀ ਗੱਲ ਕੀਤੀ ਹੈ, ਜਲਾਲਾਬਾਦ ਵੀ ਏਦਾਂ ਹੁੰਦਾ ਹੈ। ਸੋ ਜਿਵੇਂ ਕਪੂਰਥਲੇ ਦੀ ਗੱਲ ਕਰੀਏ, ਰਾਏ ਸਿੱਖ ਨੇ, ਸੋ ਜਾਤੀਵਾਦ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਹੁਣ ਉੱਭਰ ਕੇ ਸਾਹਮਣੇ ਆ ਰਿਹਾ। ਠੀਕ, ਨਹੀਂ ਇਹ ਜਾਤੀਵਾਦ ਚਲੋ ਉੱਭਰ ਕੇ ਸਾਹਮਣੇ ਆ ਰਿਹਾ, ਲੇਕਿਨ ਪੰਜਾਬ ਦੇ ਲੋਕ ਦੇ ਆਰਥਿਕ ਮੁੱਦੇ ਤੇ ਨਹੀਂ ਭੁੱਲਦੇ ਜਾ ਰਹੇ ਕਿ ਜਿਹੜਾ ਪੰਜਾਬ ਆਪਣਾ ਪੰਜਾਬ ਟੀਵੀ ਵੇਖ ਰਹੇ ਸਾਰੇ ਹੀ ਸਰੋਤ ਪੰਜਾਬ ਦੇ ਜਿਹੜੇ ਆਰਥਿਕ ਮੁੱਦੇ, ਹਾਂਜੀ ਹਾਂਜੀ, ਬਹੁਤੇ ਮੇਨ ਮੁੱਦੇ ਇਹਦੇ ਬਾਰੇ ਦੱਸੋ ਕਿ ਪੰਜਾਬ ਦੇ ਲੋਕ ਦੇ ਆਰਥਿਕ ਮੁੱਦੇ ਤੇ ਨਹੀਂ ਭੁੱਲਦੇ ਜਾ ਰਹੇ। ਵਿਕਰਮ ਜੀ ਬਿਲਕੁਲ ਜੀ, ਮੈਂ ਬਿਲਕੁਲ ਇਹੀ ਸਮਝਾਂਗਾ ਵੀ ਵਾਕਈ ਆਰਥਿਕ ਮੁੱਦਿਆਂ ਦੀ ਕੋਈ ਵੀ ਗੱਲ ਨਹੀਂ ਕੀਤੀ ਜਾ ਰਹੀ। ਵੇਖੋ ਪੰਜਾਬ ਦੇ ਉੱਪਰ ਟੈਰਰ ਅੱਤਵਾਦ ਤੋਂ ਲੈ ਕੇ ਹੁਣ ਤੱਕ ਸਾਡੇ ਉੱਤੇ ਕਿੰਨੇ ਕਰੋੜਾਂ ਰੁਪਏ ਦਾ ਕਰਜ਼ਾ ਜਿਹੜਾ ਹੈਗਾ ਪੰਡ ਚੜ ਚੁੱਕੀ ਹੈ, ਜੋ ਅਸੀਂ ਵਾਪਸ ਨਹੀਂ ਕਰ ਸਕਦੇ। ਇੰਡਸਟਰੀ ਸਾਡੀ ਫੇਲ ਹੋ ਗਈ, ਲੁਧਿਆਣਾ ਇੰਡਸਟਰੀ ਵੀ ਸਕਸੈਸਫੁਲ ਨਹੀਂ ਰਹੀ, ਗੋਬਿੰਦਗੜ੍ਹ ਸਾਰੀ ਇੰਡਸਟਰੀ ਬਾਹਰ ਚਲੀ ਗਈ, ਬਟਾਲਾ ਫਾਊਂਡਰੀ ਖਤਮ ਹੋ ਗਈ,
ਸੋ ਪ੍ਰਾਈਵੇਟੇਸ਼ਨ ਜਿਹੜਾ ਸੈਕਟਰ ਹੈ ਉਹ ਪੰਜਾਬ ਦੇ ਵਿੱਚ ਆ ਗਿਆ, ਪ੍ਰਾਈਵੇਟ ਯੂਨੀਵਰਸਿਟੀਆਂ ਆ ਗਈਆਂ, ਪ੍ਰਾਈਵੇਟ ਜਿਹੜੇ ਕਾਲਜ ਆ ਗਏ। ਸੋ ਲੋਕ ਮੈਨੂੰ ਲੱਗਦਾ ਵੀ ਭੁੱਲ ਚੁੱਕੇ ਨੇ, ਪਰ ਲੇਕਿਨ ਇਹਨਾਂ ਦਾ ਖਮਿਆਜਾ ਲੋਕਾਂ ਨੂੰ ਭੁਗਤਣਾ ਵੀ ਪੈ ਸਕਦਾ। ਬਿਕਰਮ ਜੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਬਹੁਤ ਬਹੁਤ ਮਿਹਰਬਾਨੀ।